जीवन दे पल ना डरना, ऐलान हो के ज्यौना, जगना मशाल बन के, ज्यौना मिसाल बन के। ये शब्द उन्हां प्रोफेसर साहबान लई ने जिहड़े लगातार पिछले एक साल तो संघर्षशील ने और बहुत ज़्यादा पढ़ लिख के भी डांगा खानियां पै रही ने, बेरोज़गारी दे उस त्रासदी नूं हंडा रहे ने, उस दुख नूं दर्द नूं हंडा रहे ने, अपने पिंडियां ते उन्हां हत्थां तों डांगा खा रहे ने जिहड़े उन्हां कोलों कदे पढ़ के गए ने। बहुत सारे प्रोफेसर PhD ने, बहुत सारे कई कई बार नैट क्वालीफाई कर चुके ने, कई कई बार कई कई तरह दियाँ जो अपनियां योग्यतावां तहत भर्ती हो के भी उन्हां नूं दोबारा रीज्वाइन नहीं करवाया गया, उन्हां नूं इह कह दिता गया कि हुण तुहाडी भर्ती कोर्ट दे विच कैंसल कर दित्ती गई आ। तरह तरह दियां समस्यावां दे नाल जूझ रहे ने जिन्हां ने समाज नूं अगवाई देनी हुंदी आ। मैं गल कर रहा 1158 प्रोफेसर ते लाइब्रेरियंस दी, जिन्हां नूं पिछले टाइम बदलाव वालियां ने भी डांगां दित्तियां, दावे कुछ होर ते हकीकत दे विच कुछ होर उन्हां नाल वापर रहा है। आपां उन्हां दी समस्या ते उन्हां दा संघर्ष की आ, उन्हां नूं कित्थे को खड़ी आ गल जो अगे ले जाण लई संघर्ष करना पै रहा ते मजबूर कर रही आ कि वह पढ़ लिख के भी, बहुत ज़्यादा पढ़ लिख के भी सड़कां ते डांगां दी अग सेकण ते उन्हां दे समस्यावां दे बारे गल करन लई मेरे नाल रहणगे डॉक्टर सुहेल। डॉक्टर साहब बहुत बहुत स्वागत है जी। धन्यवाद मोहन जी, बहुत बहुत धन्यवाद जी। डॉक्टर साहब मैं बिना किसी होर गलबात तो पहला ही सवाल लेना चाहूँगा कि पिछले लंबे समय तो जो तुसी धरने मुजाहरे कर रहे हो, PhD तक करके भी जो समाज दे विच एक दर्द हंडाउणा पै रहा, इन्ना ज़्यादा पढ़ लिख के भी वो दर्द दे बारे सानू उहदे कुछ शब्दां च उहनू बयान तां नहीं कीता जा सकदा, पर जो तुसी हंडा रहे हो एक तां जरूर वो दसो ते दूजा तुहाडी जो लड़ाई आ वह तो कोर्ट नाल है जी, क्योंकि कोर्ट दियां जजमेंट्स ने तुहाडे खिलाफ आईयां ने, फिर सरकार खिलाफ क्यों लड़ाई लड़ रहे हो जी? जी मोहन जी धन्यवाद तुहाडा बहुत बहुत साडे मुद्दे ते गलबात करन दा। सुरजीत पात्र दियां जो 17 तुसीं चुनियां ने साडे संघर्ष नूं ते साडी हालत नूं बयान करन दे लई, वह बहुत ढुकवीआं ने। जे मैं भी अपने संघर्ष नूं ते अपनियां योग्यतावां नूं 1158 समूह सहायक प्रोफेसरां ते लाइब्रेरियन दियां योग्यतावां नूं ते उहनां दियां क्वालिटीज़ नूं जे सामने रखदा तां मैनूं भी उर्दू दी 2 17 जिहड़ियां याद आउंदियां ने कि जी खुद ही को कर बुलंद इतना कि हर तकदीर से पहले खुदा बंदे से खुद पूछे बता तेरी रजा क्या है। जी ए मेरे जेडे 1158 साथी ने ए उना दी योग्यता नूं ए 2 17 ने जिहड़ियां उह भले भांति बयान करदियां ने। जी साडे विचों जिवें तुसीं भी दस्या कि बथेरे अजिहे कैंडीडेट्स ने जिहड़े पोस्ट डॉक्टोरेट भी ने, PhD तों उपरलियां पढ़ाईयां उहनां ने कीतियां होईयां ने, PhD कीतियां होईयां ने। इस तो इलावा जिहड़ियां होर योग्यतावां ने, UGC नैट हो गया, JRF हो गया, खोज पत्र पढ़ने, प्रकाशित करने, कॉन्फ्रेंसिस दे विच भागीदारी करना, फैलोशिप्स होल्ड करनियां, नैशनल इंटरनैशनल, यह सारियां उन्हां दियां सीगियां। क्योंकि असीं यूनिवर्सिटियां दे विच जदों पढ़ रहे सीगे तां सानूं यही लगदा सीगा कि जिन्ना बेहतर तरीके नाल समाज दे लई असीं अपने आप नूं तैयार कर सकदे हाँ, असीं अपने समाज नूं जो इल्म दा जिहड़ी तोहफा है, सौगात है जिहड़ी उह दे सकदे हाँ, उहदे लई सानूं जिन्नियां मेहनत करनी चाहीदी है उन्नी मेहनत घट हैगी है। ते असीं इह वी मन्नदे सीगे कि जदों असीं अपनियां पढ़ाईयां पूरियां करके जावांगे तां सरकारां साडे लई अपनियां जिहड़ियां निगाह ने उह बिछा देणगियां ते उस तों बाद सानूं साडियां सेवावां नूं लैण दे लई बड़ियां इच्छुक होणगियां। इह असीं यूनिवर्सिटियां च बैठ के अपने जिहड़े सपने सीगे उह सजाए सीगे, लेकिन जदों इह सपनियां दी शुरुआत हुंदी है, साकार होण दी शुरुआत हुंदी है, जदों इह भर्ती पिछले साल अक्टूबर दे विच आउंदी है तां उस तों बाद इक साल अज हो गया है जी, 18 अक्टूबर नूं 2022 नूं इक साल हो गया है। तां इक साल दे विच जो साडी हालत रही है उहदे विच साडे चो बहुत सारे ने जिहड़े मानसिक रोगां दा शिकार हो गए, बड़े सारे अजिहे ने जो वित्ती संकट तों 2-4 हो गए ते उस तों बाद सानूं उह जिहड़े सपने सीगे उह वी बिखरदे होए नज़र आए। ਤੁਹਾਡੇ ਜਿਹੜੇ 2 ਸਵਾਲ ਨੇ ਉਹ ਦੋਵੇਂ ਇੱਕ ਦੂਜੇ ਨਾਲ ਇੰਟਰਕਨੈਕਟਡ ਨੇ ਕਿ ਜਦੋਂ ਭਰਤੀ ਜਿਹੜੀ ਹੈਗੀ ਆ ਉਹ ਸਰਕਾਰ ਵੱਲੋਂ ਮਾਨਯੋਗ ਹਾਈ ਕੋਰਟ ਵੱਲੋਂ ਕੁਐਸ਼ ਕੀਤੀ ਗਈ ਹੈ ਤਾਂ ਤੁਸੀਂ ਸਰਕਾਰ ਨੂੰ ਬਾਰ ਬਾਰ ਇਹਦਾ ਜ਼ਿੰਮੇਦਾਰ ਕਿਉਂ ਠਹਿਰਾ ਰਹੇ ਹੋ ਜਾਂ ਤੁਹਾਡੀ ਜਿਹੜੀ ਲੜਾਈ ਹੈ ਉਹ ਸਰਕਾਰ ਨਾਲ ਕਿਉਂ ਹੈਗੀ ਹੈ?
जी मैं तुहानूं इहदे विच जो तीन चार गल्लां ने उह मैं तुहाडे सामने रखना चाहांगा। एक, जदों भी कोई भर्ती आउंदी है, कोई भी रिक्रूटमेंट दी प्रक्रिया शुरू कीती जांदी है, उह जी सरकार वल्लों कीती जांदी है। जी सरकार वल्लों कीती जांदी है, सरकार ही उहदा जिहड़ा सिलेक्शन प्रोसैस है, चोण प्रक्रिया है, उह उलीकदी है। जी उलीकण तों बाद उह अपना जिहड़ा प्रोसैस है उह स्टार्ट कर दिंदी है। जिहड़े वी उहदे चरण हुंदे ने, अलग अलग चरण हुंदे ने, उहदे विच जिहड़े उम्मीदवार ने उह भागीदारी लैणा शुरू कर दिंदे ने। ਜਿਹੜੇ जी ਉਮੀਦਵਾਰ ਹੁੰਦੇ ਨੇ ਉਹ ਸਰਕਾਰ ਦੇ ਵਿੱਚ ਵਿਸ਼ਵਾਸ ਰੱਖਦੇ ਨੇ, ਉਹਦੀਆਂ ਚੋਣ जी ਪ੍ਰਕਿਰਿਆਵਾਂ ਨੂੰ ਉਲੀਕਣ ਦੇ ਵਿੱਚ ਉਹਨਾਂ ਦਾ ਕੋਈ ਯੋਗਦਾਨ ਨਹੀਂ ਹੁੰਦਾ। ਉਹ जी ਭਾਗੀਦਾਰੀ ਕਰਦੇ ਨੇ, ਮੈਰਿਟ ਤੇ ਆਉਂਦੇ ਨੇ, ਜੁਆਇਨ ਕਰ ਜਾਂਦੇ ਨੇ। ਜੁਆਇਨ ਕਰਨ ਤੋਂ ਬਾਅਦ ਬਹੁਤ ਵਧੀਆ ਹੁੰਦਾ ਹੈ ਕਿ ਉਹ ਭਰਤੀ ਦੇ ਅਗੇਂਸਟ ਬੜੀਆਂ ਸਾਰੀਆਂ ਜਿਹੜੀਆਂ ਰਿਟ ਪਟੀਸ਼ਨਸ ਨੇ ਉਹ ਪਾ ਦਿੱਤੀਆਂ ਜਾਂਦੀਆਂ ਨੇ। ਅੱਜ ਕੱਲ ਤਾਂ ਇਹ ਟ੍ਰੈਂਡ ਹੀ ਬਣਿਆ ਹੋਇਆ ਜੀ। जी ਤੇ ਉਸ ਦੇ ਵਿਪਰੀਤ ਜਦੋਂ ਰਿਟ ਪਟੀਸ਼ਨਾਂ ਪਾਈਆਂ ਜਾਂਦੀਆਂ ਨੇ ਉਹ ਉਮੀਦਵਾਰਾਂ ਤੇ ਨਹੀਂ ਪਾਈਆਂ ਜਾਂਦੀਆਂ, ਉਹ जी ਸਰਕਾਰ ਤੇ ਪਾਈਆਂ ਜਾਂਦੀਆਂ ਨੇ, ਸਰਕਾਰ ਵੱਲੋਂ ਲਏ ਗਏ ਫੈਸਲਿਆਂ ਤੇ ਪਾਈਆਂ ਜਾਂਦੀਆਂ ਨੇ। ਤੇ जी ਜਿਹੜਾ ਭਰਤੀ ਦਾ ਫੈਸਲਾ ਹੁੰਦਾ ਹੈ ਸਿੱਧੇ ਤੌਰ ਤੇ ਸਰਕਾਰ ਦਾ ਫੈਸਲਾ ਹੁੰਦਾ ਹੈ, ਕਿਸੇ ਨਿੱਜੀ ਤੌਰ ਤੇ ਕਈ ਜਾਂ ਸਮੂਹਿਕ ਤੌਰ ਤੇ ਜਿਹੜੀਆਂ ਉਮੀਦਵਾਰ ਨੇ ਉਹਨਾਂ ਦਾ ਫੈਸਲਾ ਨਹੀਂ ਹੁੰਦਾ। जी ਜਦੋਂ ਇਹ ਫੈਸਲਾ ਰੱਦ ਹੁੰਦਾ ਹੈ ਜਾਂ ਜਦੋਂ ਇਹ ਫੈਸਲੇ ਨੂੰ ਚੈਲੰਜ ਕੀਤਾ ਜਾਂਦਾ ਹੈ ਤਾਂ ਉਹਦੇ ਵਿੱਚ ਸਿੱਧੀ ਜਿਹੜੀ ਜ਼ਿੰਮੇਵਾਰੀ ਹੈ ਉਹ ਸਰਕਾਰ जी ਦੀ ਹੀ ਬਣਦੀ ਹੈ। जी ਸਰਕਾਰ ਹੀ ਉਹਨੂੰ ਆਪਣੇ ਫੈਸਲੇ ਨੂੰ ਡਿਫੈਂਡ ਕਰਦੀ ਹੈ, ਸਰਕਾਰ ਹੀ ਆਪਣੇ ਫੈਸਲੇ ਨੂੰ ਡਿਫੈਂਡ ਕਰਨ ਦੇ ਲਈ ਜੋ ਵੀ ਪ੍ਰੋਸੈਸ ਕਰਨੇ ਹੁੰਦੇ ਨੇ ਉਹ ਪ੍ਰੋਸੈਸ ਦੇ ਵਿੱਚ ਪਾਰਟਿਸਿਪੇਟ ਕਰਦੀ ਹੈ। जी ਹੁਣ ਜਦੋਂ ਇਹ ਭਰਤੀ, ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਦੇਖੋ ਜੀ ਸਰਕਾਰਾਂ ਬਦਲ ਗਈਆਂ, ਸਰਕਾਰਾਂ ਬਦਲ ਗਈਆਂ ਤਾਂ ਹੁਣ ਜ਼ਿੰਮੇਵਾਰੀਆਂ ਵੀ ਬਦਲਣੀਆਂ ਚਾਹੀਦੀਆਂ ਨੇ। ਜੀ ਮੈਂ ਲੋਕ ਬਿਲਕੁਲ ਪ੍ਰਸ਼ਾਸਨ ਨੂੰ ਪੜ੍ਹਦਾ ਵੀ ਰਿਹਾ ਜੀ ਤੇ ਹੁਣ ਮੈਂ ਲੋਕ ਪ੍ਰਸ਼ਾਸਨ ਨੂੰ ਪੜ੍ਹਾ ਵੀ ਰਿਹਾ। ਜੀ ਇੱਕ ਜਿਹੜਾ ਨਾ ਸਮਝ ਇਨਸਾਨ ਹੁੰਦਾ ਉਹ ਵੀ ਇਸ ਚੀਜ਼ ਨੂੰ ਸਮਝਦਾ ਹੈ ਕਿ ਸਰਕਾਰਾਂ ਬਦਲਣ ਦੇ ਨਾਲ ਉਹਨਾਂ ਦੀਆਂ ਜ਼ਿੰਮੇਵਾਰੀਆਂ ਨਹੀਂ ਬਦਲਦੀਆਂ। ਬਿਲਕੁਲ ਜੀ ਉਹਦੀ ਇੱਕ ਬਿਲਕੁਲ ਉਦਾਹਰਨ ਇਹੀ ਹੈ ਕਿ ਜੇ ਅੱਜ ਪੰਜਾਬ ਸਰਕਾਰ ਕਹਿ ਦੇਵੇ ਵੀ ਸਾਡੀ ਤਾਂ ਜੀ ਪਾਰਟੀ ਪਹਿਲੀ ਵਾਰ ਪੰਜਾਬ ਦੇ ਵਿੱਚ ਉਹਨੇ ਆਪਣੀ ਸੱਤਾ ਦੇ ਵਿੱਚ ਆਈ ਹੈ, ਇਸ ਤੋਂ ਪਹਿਲਾਂ ਤਾਂ ਹੋਰਨਾਂ ਪਾਰਟੀਆਂ ਜਿਹੜੀਆਂ ਸੀਗੀਆਂ ਉਹ ਸੱਤਾ ਦੇ ਵਿੱਚ ਸੀਗੀਆਂ, ਉਹਨਾਂ ਨੇ ਕਰਜ਼ਾ ਲਿਆ ਸੀਗਾ, ਹੁਣ ਅਸੀਂ ਕਰਜ਼ਾ ਨਹੀਂ ਦੇਵਾਂਗੇ, ਜੀ ਬਿਲਕੁਲ ਸਾਡਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈਗਾ। ਜੀ ਜਦੋਂ ਸਰਕਾਰ ਦੇ ਵਿੱਚ ਤੁਸੀਂ ਆ ਜਾਂਦੇ ਹੋ ਯੂ ਕੈਰੀ ਦੀ ਬੈਗੇਜ ਦੈਟ ਹੈਜ਼ ਬੀਨ ਜੀ ਲੈਫਟ ਬਾਈ ਦੀ ਪ੍ਰੀਡੈਸੈਸਰਸ, ਜਿਹੜੇ ਪੁਰਾਣੇ ਬਿਲਕੁਲ ਜਿਹੜੇ ਸੱਤਾਧਾਰੀ ਨੇ ਉਹਨਾਂ ਨੇ ਜੋ ਬੈਗੇਜ ਤੁਹਾਡੇ ਕੋਲ ਰੱਖਿਆ ਹੈ ਤੁਸੀਂ ਉਹਨੂੰ ਅੱਗੇ ਮੂਵ ਕਰਦੇ ਹੋ। ਜੇ ਕੋਈ ਜੀ ਸਰਕਾਰ ਇਹ ਕਹਿੰਦੀ ਹੈ ਪੁਰਾਣੀ ਸਰਕਾਰ ਨੇ ਕੀਤਾ, ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ। ਜੀ ਹੁਣ ਇਸ ਤੋਂ ਬਾਅਦ ਜਦੋਂ ਇਹ ਭਰਤੀ ਦਾ ਇਸ਼ਤਿਹਾਰ ਆਇਆ ਸੀਗਾ ਜੀ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਸਰਕਾਰ ਨੂੰ ਆਪਣੇ ਇਸ ਫੈਸਲੇ ਨੂੰ ਡਿਫੈਂਡ ਕਰਨਾ ਚਾਹੀਦਾ ਸੀਗਾ ਹਾਈ ਕੋਰਟ ਜੀ ਦੇ ਵਿੱਚ, ਇੱਕ ਜੀ ਚੰਗੇ ਤਰੀਕੇ ਨਾਲ ਕਾਬਿਲ ਵਕੀਲਾਂ ਤੋਂ ਉਹ ਚੀਜ਼ ਸਾਨੂੰ ਦੇਖਣ ਨੂੰ ਨਹੀਂ ਮਿਲੀ ਸੀ। ਜੀ ਅਸੀਂ ਤਾਂ ਸਿੱਧੇ ਤੌਰ ਤੇ ਕੋਰਟ ਦੇ ਵਿੱਚ ਜਾ ਵੀ ਨਹੀਂ ਸਕਦੇ ਸੀਗੇ, ਸਰਕਾਰ ਦੇ ਵਕੀਲ ਹੋਣੇ ਸੀਗੇ, ਸਰਕਾਰ ਨੇ ਹੀ ਰਿਪਲਾਈ ਫਾਈਲ ਕਰਨੀਆਂ ਸੀਗੀਆਂ, ਸਰਕਾਰ ਨੇ ਹੀ ਜਿਹੜੀਆਂ ਵੀ ਕੋਈ ਪ੍ਰੋਸੀਜਰਲ ਤੌਰ ਤੇ ਜਿਹੜੀਆਂ ਚੀਜ਼ਾਂ ਹਜੇ ਦਰਕਾਰ ਸੀਗੀਆਂ ਉਹ ਪੂਰੀਆਂ ਕਰਨੀਆਂ ਸੀਗੀਆਂ। ਜੀ ਸਾਡਾ ਕੰਮ ਤਾਂ ਇਹ ਸੀਗਾ ਜੀ ਕਿ ਅਸੀਂ ਦੇਖਦੇ ਹੋਈਏ ਕਿ ਅਸੀਂ ਸਰਕਾਰ ਦੇ ਟਾਈਮ ਟੂ ਟਾਈਮ ਉਹ ਚੀਜ਼ਾਂ ਨੋਟਿਸ 'ਚ ਲੈ ਕੇ ਆਣੀਆਂ ਚਾਹੀਦੀਆਂ ਸੀਗੀਆਂ। ਉਹਦੇ ਲਈ ਵੀ ਅਸੀਂ 1 ਸਾਲ ਪੂਰੀ ਸਟਰਗਲ ਕੀਤੀ ਹੈ ਜੀ, ਜਿਸ ਦੇ ਕਾਰਨ ਅਸੀਂ ਪੜ੍ਹਨਾ ਲਿਖਣਾ ਦਾ ਜਮਾ ਭੁੱਲ ਗਏ ਜੀ, ਖੋਜ ਕਰਨਾ ਦਾ ਜਮਾ ਹੀ ਭੁੱਲ ਗਏ। ਅਸੀਂ ਇਹਨਾਂ ਜੀ ਕੰਮਾਂ ਵੱਲ ਹੀ ਹੋ ਗਏ ਕਿ ਹੁਣ ਜੇ ਅਸੀਂ ਇੰਨੀਆਂ ਪੜ੍ਹਾਈਆਂ ਕਰਕੇ ਚੁਣੇ ਗਏ ਹਾਂ ਤਾਂ ਤੁਸੀਂ ਸਾਡੀ ਸਾਰ ਹਾਈ ਕੋਰਟ ਦੇ ਵਿੱਚ ਲਓ, ਤੇ ਅਗਲੀ ਡਿਸਕਸ਼ਨ ਦੇ ਵਿੱਚ ਮੈਂ ਤੁਹਾਨੂੰ ਡਿਟੇਲ ਰੂਪ ਦੇ ਵਿੱਚ ਉਹ ਦੱਸਦਾ ਵੀ ਰਹਾਂਗਾ ਚੀਜ਼ਾਂ ਕਿ ਕਿਹੜੀਆਂ ਜੀ ਚੀਜ਼ਾਂ ਨੇ ਜਿੱਥੇ ਸਾਨੂੰ ਕਮੀਆਂ ਮਹਿਸੂਸ ਹੋਈਆਂ ਦੋਵਾਂ ਸਰਕਾਰਾਂ ਤੋਂ, ਜੋ ਸਰਕਾਰ ਪਹਿਲਾਂ ਸੀਗੀ ਤੇ ਜੋ ਸਰਕਾਰ ਹੁਣ ਸੀਗੀ। ਜੀ ਇਹਨਾਂ ਬਿਲਕੁਲ ਮੈਂ ਸਰਕਾਰਾਂ ਦੀ ਚੰਗੀ ਤੇ ਸੁਹਿਰਦ ਪੈਰਵਾਈ ਨਾ ਹੋਣ ਕਰਕੇ ਜੀ ਪੀਐਚਡੀ ਕਰਨ ਤੋਂ ਬਾਅਦ ਵੀ, ਪੋਸਟ ਡਾਕਟਰੇਟ ਕਰਨ ਤੋਂ ਬਾਅਦ ਵੀ ਸਾਨੂੰ ਜਿਹੜਾ ਜੀ ਹੈਗਾ ਸੜਕਾਂ ਤੇ ਆਉਣਾ ਪਿਆ, ਤੇ ਇਸੇ ਕਰਕੇ ਅਸੀਂ ਸਰਕਾਰ ਨੂੰ ਇਹਦੀ ਜ਼ਿੰਮੇਦਾਰ ਠਹਿਰਾ ਰਹੇ ਹਾਂ। ਜੋ ਤੁਹਾਡੇ ਪਹਿਲੇ 2 ਸਵਾਲ ਸੀਗੇ ਜੀ, ਉਹਨਾਂ ਦੇ ਆਨਸਰ ਦੇ ਵਿੱਚ, ਜਵਾਬ ਦੇ ਵਿੱਚ ਮੈਂ ਇਹੀ ਗੱਲਾਂ ਕਹਿਣਾ ਚਾਹਾਂਗਾ ਜੀ। ਜੀ ਬਿਲਕੁਲ ਮੈਂ ਉਸੇ ਸਵਾਲ ਤੇ ਆਉਣਾ ਸੀ ਜੀ ਕਿ ਫਿਰ ਗਲਤੀ ਕਿੱਥੇ ਰਹੀ ਆ, ਭਰਤੀ ਰੋਕ ਕਿਵੇਂ ਦਿੱਤੀ ਗਈ? ਇੱਕ ਸਰਕਾਰ ਇਸ਼ਤਿਹਾਰ ਦਿੰਦੀ ਆ ਬਕਾਇਦਾ ਪ੍ਰੋਪਰਲੀ ਉਹਨੂੰ ਮਤਲਬ ਭਰਤੀਆਂ ਕਰਦੀ ਆ, ਉਹਦੇ ਵਿੱਚ ਭਰਤੀਆਂ ਹੋ ਵੀ ਜਾਂਦੀਆਂ, ਜੁਆਇਨ ਵੀ ਕਰ ਜਾਂਦੇ ਆ ਕਈ ਪ੍ਰੋਫੈਸਰ ਸਾਹਿਬਾਨ, ਤਨਖਾਹਾਂ ਤੱਕ ਵੀ ਉਹਨਾਂ ਦੀਆਂ ਪੈ ਜਾਂਦੀਆਂ ਨੇ, ਫਿਰ ਕੋਰਟ ਦੇ ਵਿੱਚ ਰੋਕ ਕਿਵੇਂ ਲੱਗ ਜਾਂਦੀ ਹੈ? ਇਹੋ ਜਿਹਾ ਕੀ ਵਾਪਰਦਾ ਜਿਹੜਾ ਸਰਕਾਰ ਆਪਦਾ ਪੱਖ ਇੰਨਾ ਨਾਕਾਮੀ ਨਾਲ ਰੱਖਦੀ ਹੈ? ਇਹਦੇ ਪਿੱਛੇ ਕੋਈ ਲੱਗਦਾ ਕਿ ਜਾਣਬੁੱਝ ਕੇ ਖੱਜਲ ਖੁਆਰ ਕੀਤਾ ਗਿਆ, ਜਾਂ ਸਰਕਾਰ ਮਤਲਬ ਟਾਲਣਾ ਚਾਹੁੰਦੀ ਸੀਗੀ ਕਿ ਭਰਤੀ ਰੱਦ ਹੁੰਦੀ ਤਾਂ ਹੋ ਜੇ? ਇਹ ਤੁਹਾਡਾ ਸਵਾਲ ਬਹੁਤ ਰੈਲੇਵੈਂਟ ਹੈ ਮੋਹਨ ਜੀ। ਜੀ ਇਸ ਤੋਂ ਪਹਿਲਾਂ ਸਾਡੇ ਮੁੱਦਿਆਂ ਨੂੰ ਅਲੱਗ ਅਲੱਗ ਜਿਹੜੇ ਵਿਦਿਅਕ ਖੇਤਰ ਦੇ ਬੜੀਆਂ ਉੱਘੀਆਂ ਸ਼ਖਸੀਅਤਾਂ ਨੇ ਉਹਨਾਂ ਨੇ ਵੀ ਰੱਖਿਆ, ਜੀ ਮੀਡੀਆ ਕਰਮੀਆਂ ਨੇ ਵੀ ਰੱਖਿਆ, ਜੀ ਸਰਕਾਰ ਜਾਂ ਸਰਕਾਰ ਦੇ ਜਿਹੜੇ ਅਪੋਜੀਸ਼ਨ ਦੇ ਵਿੱਚ ਨੇ ਉਹਨਾਂ ਨੇ ਵੀ ਰੱਖਿਆ, ਲੇਕਿਨ ਸਾਨੂੰ ਹਮਦਰਦੀ ਜ਼ਰੂਰ ਉਹਨਾਂ ਤੋਂ ਮਿਲੀ ਹੈ, ਪਰ ਇੱਕ ਚੰਗਾ ਇਨਫੋਰਮਡ ਜਿਹੜਾ ਓਪੀਨੀਅਨ ਹੈ ਉਹਨਾਂ ਤੋਂ ਦੇਖਣ ਨੂੰ ਨਹੀਂ ਮਿਲਿਆ ਹੈਗਾ।
ਤੇ ਅਸੀਂ ਹਮਦਰਦੀ ਤਾਂ ਨਹੀਂ ਚਾਹੁੰਦੇ ਕਿਸੇ ਦੀ, ਇਸ ਤਰ੍ਹਾਂ ਇਨਫੋਰਮਡ ਓਪੀਨੀਅਨ ਜਿਹੜਾ ਹੈਗਾ ਚਾਹੁੰਦੇ ਹਾਂ। ਮੈਂ ਤੁਹਾਡੇ ਸਵਾਲ ਦੇ ਰਾਹੀਂ ਉਹਨਾਂ ਸਾਰੇ ਅਲੱਗ ਅਲੱਗ ਧਿਰਾਂ ਨੂੰ ਮੈਂ ਇਹ ਭਰਤੀ ਦੇ ਬਾਰੇ ਤੇ ਇਹਦੇ ਭਰਤੀ ਦੇ ਵਿੱਚ ਕੀ ਜਿਹੜੀਆਂ ਚੀਜ਼ਾਂ ਸੀਗੀਆਂ, ਕਿਹੜਾ ਮਸਲਿਆਂ ਤੇ ਕੋਰਟ ਦੇ ਵਿੱਚ ਰੱਦ ਹੋਈ ਉਹ ਦੱਸਣਾ ਚਾਹਾਂਗਾ। ਜੇਕਰ ਮੈਂ ਭਰਤੀ ਦੇ ਮੁੱਖ ਤੌਰ ਤੇ ਮੁੱਦਿਆਂ ਨੂੰ ਕਹਾਂ ਤਾਂ ਇੱਕ ਮੁੱਦਾ ਦੇ ਵਿੱਚ ਇਹ ਸੀਗਾ ਜੀ ਕਿ ਇਹ ਭਰਤੀ ਜਿਹੜੀ ਹੈਗੀ ਆ ਉਹ ਬੜੀ ਜਲਦੀ ਦੇ ਵਿੱਚ ਪੂਰੀ ਕੀਤੀ ਗਈ। ਜੀ ਹੁਣ ਜਲਦੀ ਦੇ ਵਿੱਚ ਪੂਰੇ ਕੀਤੇ ਜਾਣ ਦਾ ਇੱਕ ਸਿੰਪਲ ਜਿਹਾ ਜਵਾਬ ਇਹ ਹੋ ਸਕਦਾ ਜੀ ਕਿ ਜਦੋਂ ਵੀ ਕੋਈ ਭਰਤੀ ਪ੍ਰਕਿਰਿਆ ਪੂਰੀ ਹੁੰਦੀ ਹੈ ਤਾਂ ਉਹਦੇ ਕੁਛ ਪ੍ਰੋਸੈਸ ਹੁੰਦੇ ਨੇ ਜਿਹੜੇ ਪੂਰੇ ਕਰਨੇ ਪੈਂਦੇ ਨੇ। ਇਸ਼ਤਿਹਾਰ ਕੱਢਣਾ ਪੈਂਦਾ ਹੈ, ਇਸ਼ਤਿਹਾਰ ਕੱਢਣ ਤੋਂ ਬਾਅਦ ਕੁਛ ਦਿਨਾਂ ਦਾ ਟਾਈਮ ਦੇਣਾ ਪੈਂਦਾ ਹੈ ਕਿ ਤੁਸੀਂ ਅਪਲਾਈ ਕਰੋ। ਅਪਲਾਈ ਕਰਨ ਤੋਂ ਬਾਅਦ, ਸਕਰੂਟਨੀ ਕਰਨ ਤੋਂ ਬਾਅਦ ਜਿਹੜੇ ਵੀ ਐਲੀਜੀਬਲ ਕੈਂਡੀਡੇਟਸ ਹੁੰਦੇ ਨੇ ਉਹਨਾਂ ਨੂੰ ਜਿਹੜੀ ਅਗਲੀ ਪ੍ਰਕਿਰਿਆ ਹੈ ਉਹਦੇ ਵਿੱਚ ਭਾਗੀਦਾਰੀ ਦੇ ਲਈ ਕਿਹਾ ਜਾਂਦਾ ਹੈ। ਸਾਡੇ ਵਿੱਚ ਉਹ ਰਿਟਨ ਟੈਸਟ ਸੀਗਾ, ਉਹ ਰਿਟਨ ਟੈਸਟ ਹੋਲਡ ਕਰਵਾਇਆ ਜਾਂਦਾ ਹੈ। ਉਹਦੇ ਲਈ ਪਹਿਲਾਂ ਤੋਂ ਹੀ ਜਿਹੜੀਆਂ ਰਿਕਰੂਟਿੰਗ ਏਜੰਸੀਜ਼ ਨੇ, ਭਰਤੀ ਦੀਆਂ ਜਿਹੜੀਆਂ ਸੰਸਥਾਵਾਂ ਨੇ, ਉਹ ਆਪਣਾ ਤਿਆਰੀ ਜਿਹੜੀ ਹੈਗੀ ਉਹ ਕਰਕੇ ਰੱਖਦੀਆਂ ਨੇ। ਉਸ ਤੋਂ ਬਾਅਦ ਜਦੋਂ ਤੁਹਾਡੀ ਇਹ ਲਿਖਤੀ ਪ੍ਰੀਖਿਆ ਹੋ ਜਾਂਦੀ ਹੈ, ਉਸ ਤੋਂ ਬਾਅਦ ਉਹਦਾ ਰਿਜ਼ਲਟ ਅਨਾਊਂਸ ਕੀਤਾ ਜਾਂਦਾ ਹੈ, ਉਹਦੀ ਆਨਸਰ ਕੀ ਪਾਈ ਜਾਂਦੀ ਹੈ। ਜੇ ਉਹਦੇ ਵਿੱਚ ਕਿਸੇ ਦੇ ਓਬਜੈਕਸ਼ਨ ਹੁੰਦੇ ਨੇ ਤਾਂ ਉਹਨਾਂ ਓਬਜੈਕਸ਼ਨ ਨੂੰ ਵੈਰੀਫਾਈ ਕਰਕੇ ਉਸ ਤੋਂ ਬਾਅਦ ਆਨਸਰ ਕੀ ਦੇ ਵਿੱਚ ਲੋੜੀਂਦੀ ਰਿਵੀਜ਼ਨ ਤੋਂ ਬਾਅਦ ਆਨਸਰ ਕੀਜ਼ ਅਪਲੋਡ ਕੀਤੀਆਂ ਜਾਂਦੀਆਂ ਨੇ। ਅਪਲੋਡ ਕਰਨ ਤੋਂ ਬਾਅਦ ਰਿਜ਼ਲਟ ਜਿਹੜਾ ਹੈਗਾ, ਫਾਈਨਲ ਰਿਜ਼ਲਟ ਉਹ ਜਿਹੜਾ ਹੈਗਾ ਘੋਸ਼ਿਤ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਦੋਂ ਘੋਸ਼ਿਤ ਕਰ ਦਿੱਤਾ ਜਾਂਦਾ ਹੈ, ਫਿਰ ਜਿਹੜੇ ਮੈਰਿਟ ਦੇ ਵਿੱਚ ਆਏ ਹੁੰਦੇ ਨੇ ਉਹਨਾਂ ਲਈ ਸਕੂਟਨੀ ਦਾ ਪ੍ਰੋਸੈਸ ਸ਼ੁਰੂ ਹੋ ਜਾਂਦਾ ਹੈ, ਜਿਹਦੇ ਵਿੱਚ ਉਹਨਾਂ ਦੀਆਂ ਸਾਰੀਆਂ ਯੋਗਤਾਵਾਂ ਨੇ ਜਿਹੜੀਆਂ ਉਹ ਦੇਖੀਆਂ ਜਾਂਦੀਆਂ ਨੇ, ਪਰਖੀਆਂ ਜਾਂਦੀਆਂ ਨੇ, ਉਹਦੇ ਸਰਟੀਫਿਕੇਟਸ ਦੇਖੇ ਜਾਂਦੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਜੁਆਇਨਿੰਗ ਦੇ ਲਈ ਆਫਰ ਲੈਟਰ ਨੇ, ਜਿਹੜੇ ਅਪਾਇੰਟਮੈਂਟ ਲੈਟਰ ਨੇ, ਨਿਯੁਕਤੀ ਪੱਤਰ ਨੇ, ਉਹ ਦੇ ਦਿੱਤੇ ਜਾਂਦੇ ਨੇ। ਤੇ ਉਸ ਤੋਂ ਬਾਅਦ ਉਹ ਆਪਣੀ ਨਿਯੁਕਤੀ ਜਿਹੜੀ ਹੈਗੀ ਹੈ, ਆਪਣੀ ਜੁਆਇਨਿੰਗ ਜਿਹੜੀ ਹੈਗੀ ਹੈ ਰਿਪੋਰਟ, ਉਹ ਪੇਸ਼ ਕਰਦੇ ਨੇ। ਇਹ ਸਾਰਾ ਕੁਛ ਇਸ ਭਰਤੀ ਦੇ ਵਿੱਚ ਹੀ ਹੋਇਆ ਜੀ। ਤਾਂ ਪਹਿਲਾਂ ਜਿਹੜਾ ਇਹ ਕਿਹਾ ਜਾਂਦਾ ਵੀ ਜਲਦਬਾਜ਼ੀ ਦੇ ਵਿੱਚ ਕੀਤੀ ਗਈ, ਤਾਂ ਇਹਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਜਲਦਬਾਜ਼ੀ ਦੇਖਣ ਨੂੰ ਨਹੀਂ ਮਿਲਦੀ ਹੈਗੀ। ਦੂਜੀ ਗੱਲ, ਇਹਦੇ ਵਿੱਚ ਜੋ ਕਿਹਾ ਜਾਂਦਾ ਹੈ ਕਿ ਇਹਦੇ ਵਿੱਚ ਨਿਯਮਾਂ ਨੂੰ ਛਿੱਕੇ ਟੰਗਿਆ ਗਿਆ, ਠੀਕ ਹੈ ਜੀ। ਉਹਦੇ ਵਿੱਚ ਵੀ ਆਪਾਂ ਗੱਲ ਕਰ ਲਈ ਜਜਮੈਂਟਸ ਨੇ, ਇਹ ਕੋਰਟ ਦੀਆਂ ਜਜਮੈਂਟਸ ਦੱਸ ਰਹੇ ਹਾਂ ਜੀ, ਕੋਰਟ ਦੀਆਂ ਵੀ ਜਜਮੈਂਟਸ ਨੇ। ਤੇ ਜੋ ਸਾਡੇ ਇਹ ਵਿਦਿਅਕ ਜਿਹੜੇ ਵਿਦਵਾਨ ਨੇ ਉਹ ਵੀ ਇਹਨਾਂ ਗੱਲਾਂ ਬਾਰੇ ਕਹਿੰਦੇ ਨੇ, ਤੇ ਮੈਨੂੰ ਉਹਨਾਂ ਦਾ ਜਿਹੜਾ ਵਿਊ ਪੁਆਇੰਟ ਹੈ ਉਹ ਬਾਹਲਾ ਇਨਫੋਰਮਡ ਨਹੀਂ ਲੱਗਦਾ। ਕੁਛ ਮੀਡੀਆ ਕਰਮੀ ਜਿਹੜੇ ਜਿਨ੍ਹਾਂ ਨੂੰ ਅਸੀਂ ਸ਼ੁਰੂ ਤੋਂ ਸੁਣਦੇ ਆਏ ਹਾਂ, ਜਿਵੇਂ ਨਾਮ ਲੈ ਕੇ ਉਹਨਾਂ ਦੀ ਗੱਲ ਕਰਾਂ, ਜਿਵੇਂ ਜਤਿੰਦਰ ਪੰਨੂ ਜੀ ਨੇ, ਜਾਂ ਇਸ ਤੋਂ ਇਲਾਵਾ ਪਿਆਰੇ ਲਾਲ ਗਰਗ ਜੀ ਨੇ, ਅਸੀਂ ਛੋਟੇ ਹੁੰਦੇ ਤੋਂ ਉਹਨਾਂ ਨੂੰ ਸੁਣਦੇ ਆਏ ਹਾਂ ਤੇ ਉਹਨਾਂ ਨੂੰ ਵੇਖਦੇ ਹਾਂ, ਉਹਨਾਂ ਤੋਂ ਅਗਵਾਈ ਲੈਂਦੇ ਹਾਂ। ਉਹਨਾਂ ਵੱਲੋਂ ਵੀ ਬੜੀ ਜਿਹੜੀ ਫੈਕਟਸ ਨੂੰ ਲੈ ਕੇ ਚੀਜ਼ਾਂ ਉਸ ਪ੍ਰਕਾਰ ਨਹੀਂ ਰੱਖੀਆਂ ਗਈਆਂ, ਤਾਂ ਮੈਂ ਉਹਨਾਂ ਲਈ ਗੱਲ ਨਹੀਂ ਰੱਖੀ ਗਈ ਹੈਗੀ ਆ ਜਿਹੜਾ ਨਾਰਮਲੀ ਉਹ ਇਸ਼ੂਜ਼ ਰੱਖਦੇ ਨੇ। ਹਾਂਜੀ ਹਾਂਜੀ। ਤਾਂ ਉਸ ਤੋਂ ਬਾਅਦ ਜਿਹੜੀ ਗੱਲ ਅੱਗੇ ਚੱਲਦੀ ਹੈ ਕਿ ਇਹਦੇ ਵਿੱਚ UGC ਦੇ ਨਿਯਮਾਂ ਨੂੰ ਅੱਖੋਂ ਓਹਲੇ ਕੀਤਾ ਗਿਆ, PPSC ਦੇ ਘੇਰੇ ਤੋਂ ਜਿਹੜੀਆਂ ਨੇ ਉਹ ਬਾਹਰ ਕੱਢੀਆਂ ਗਈਆਂ, ਜਿਹੜੀਆਂ ਲੋੜੀਂਦੀਆਂ ਅਪਰੂਵਲਸ ਕੈਬਨਿਟ ਤੋਂ ਚਾਹੀਦੀਆਂ ਸੀਗੀਆਂ ਉਹ ਨਹੀਂ ਲਈਆਂ ਗਈਆਂ। ਇਸ ਤੋਂ ਇਲਾਵਾ ਦੋ ਛੋਟੇ ਮੁੱਦੇ ਹੋਰ ਸੀਗੇ ਕਿ 5 ਨੰਬਰ ਦਾ ਜਿਹੜਾ 5 ਮਾਰਕਸ ਵਾਲਾ ਜਿਹੜਾ ਗਵਰਨਮੈਂਟ ਨੇ ਦੇਣ ਦਾ ਵਾਅਦਾ, ਮਤਲਬ ਇੱਕ ਐਡਵਰਟੀਜ਼ਮੈਂਟ ਦੇ ਵਿੱਚ ਲਿਖਿਆ ਸੀਗਾ, ਉਹਨੂੰ ਰੋਲ ਬੈਕ ਕਰ ਲਿਆ। ਤੇ ਇਸ ਤੋਂ ਇਲਾਵਾ ਜਿਹੜੀ ਰਿਜ਼ਰਵੇਸ਼ਨ ਹੈ, ਰਾਖਵਾਂ ਕਰਨਾ ਔਰਤਾਂ ਦੇ ਲਈ, ਉਹ ਗਲਤ ਤਰੀਕੇ ਨਾਲ ਐਪਲੀਕੇਬਲ ਹੋਇਆ। 5 ਮੁੱਦੇ ਹੋਰ ਸੀਗੇ, ਹੁਣ ਮੈਂ ਉਹਨੂੰ ਚਰਨ ਬਾਈਜ਼ ਉਹਨਾਂ ਤੇ ਆਉਣਾ ਜੀ। ਬਰੀਫਲੀ ਮੈਂ ਆਪਣੀ ਗੱਲ ਰੱਖਾਂਗਾ। ਪਹਿਲਾ ਮੁੱਦਾ UGC ਦਾ ਆਉਂਦਾ ਹੈ। ਮੈਂ ਆਪਣੀ PhD ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਤੇ ਕੀਤੀ ਹੈ ਜੀ। ਤਾਂ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਤਾਂ ਮੈਂ ਇੱਕ ਰਿਸਰਚ ਸਕਾਲਰ ਦੇ ਨਾਤੇ ਵੀ, ਇੱਕ ਖੋਜਾਰਥੀ ਦੇ ਨਾਤੇ ਵੀ, ਤੇ ਇੱਕ UGC ਦੇ ਮਸਲਿਆਂ ਤੇ ਐਕਸਪਰਟ ਹੋਣ ਦੇ ਨਾਤੇ ਵੀ ਤੁਹਾਡੇ ਨਾਲ ਗੱਲ ਕਰ ਰਿਹਾ ਜੀ। ਦੇਖੋ, ਅਲੱਗ ਅਲੱਗ ਜਿਹੜੀਆਂ ਜਜਮੈਂਟਸ ਨੇ ਸੁਪਰੀਮ ਕੋਰਟ ਦੀਆਂ, ਹਾਈ ਕੋਰਟ ਦੀਆਂ, ਉਹ ਬਾਕਾਇਦਾ ਤੌਰ ਤੇ ਇਹ ਕਹਿੰਦੀਆਂ ਨੇ ਕਿ UGC ਦੀਆਂ ਮਿਨੀਮਮ ਰੈਗੂਲੇਸ਼ਨਸ ਨੇ ਜਿਹੜੀਆਂ ਉਹ ਮੰਨਣੀਆਂ ਜ਼ਰੂਰੀ ਨੇ, ਜਿਹਦੇ ਵਿੱਚ UGC ਨੈੱਟ ਹੋਣਾ ਚਾਹੀਦਾ ਜਾਂ ਫਿਰ UGC ਰੈਗੂਲੇਸ਼ਨ ਮੁਤਾਬਿਕ PhD ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਗੁੱਡ ਅਕੈਡਮਿਕ ਰਿਕਾਰਡ ਹੋਣਾ ਚਾਹੀਦਾ, ਜਿਹਦੇ ਮੁਤਾਬਿਕ 55% ਨੰਬਰ ਤੁਹਾਡੇ ਕੁਆਲੀਫਾਈਂਗ ਜਿਹੜੀ ਡਿਗਰੀ ਹੈ, MA ਹੈ, ਉਹਦੇ ਵਿੱਚ ਹੋਣੇ ਚਾਹੀਦੇ ਨੇ। ਉਸ ਤੋਂ ਬਾਅਦ ਤੁਸੀਂ ਸਹਾਇਕ ਪ੍ਰੋਫੈਸਰ ਵਜੋਂ ਯੋਗ ਹੋ ਜਾਂਦੇ ਹੋ, ਤੁਹਾਨੂੰ ਕਾਲਜਾਂ ਤੇ ਯੂਨੀਵਰਸਿਟੀਆਂ ਦੇ ਵਿੱਚ ਸਹਾਇਕ ਪ੍ਰੋਫੈਸਰ ਵਜੋਂ ਲਗਾਇਆ ਜਾ ਸਕਦਾ ਹੈ ਜੀ। ਇਸ ਤੋਂ ਬਾਅਦ ਜਿਹੜਾ ਸਿਲੈਕਸ਼ਨ ਪ੍ਰੋਸੈਸ ਹੈ, ਸਿਲੈਕਸ਼ਨ ਪ੍ਰੋਸੈਸ ਕੀ ਹੋਏਗਾ, ਭਰਤੀ ਦੀ ਪ੍ਰਕਿਰਿਆ ਕੀ ਹੋਊਗੀ, ਇਹ ਸਾਡੇ ਜਿਹੜੇ ਅਦਾਰੇ ਨੇ ਜਾਂ ਸਾਡੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੇ ਛੱਡ ਦਿੱਤਾ ਜਾਂਦਾ ਹੈ। ਖਾਸ ਤੌਰ ਤੇ ਸਟੇਟ ਦੀ ਜੇ ਗੱਲ ਕਰੀਏ, ਸਟੇਟ ਗਵਰਨਮੈਂਟ ਦੀ ਗੱਲ ਕਰੀਏ, ਤਾਂ ਸਟੇਟ ਗਵਰਨਮੈਂਟ ਤੇ ਛੱਡ ਦਿੱਤਾ ਜਾਂਦਾ ਹੈ। UGC ਉਹ ਚੋਣ ਪ੍ਰਕਿਰਿਆ ਵੀ ਦੱਸਦੀ ਹੈ ਕਿ ਚੋਣ ਪ੍ਰਕਿਰਿਆ ਕੀ ਹੋਣੀ ਚਾਹੀਦੀ ਹੈ। ਉਹ ਸਿਰਫ ਸੈਂਟਰਲ ਗਵਰਨਮੈਂਟ ਦੇ ਜਿਹੜੇ ਅਦਾਰੇ ਨੇ, ਸੈਂਟਰਲੀ ਫੰਡਡ ਜਿਹੜੇ ਅਦਾਰੇ ਨੇ, ਉਹਨਾਂ ਦੇ ਵਿੱਚ ਇੰਨ ਬਿੰਨ ਲਾਗੂ ਹੁੰਦੀਆਂ ਨੇ। ਬਟ ਜਿੱਥੇ ਸਟੇਟ ਗਵਰਨਮੈਂਟ ਦੀ ਗੱਲ ਆਉਂਦੀ ਹੈ, ਸਟੇਟ ਗਵਰਨਮੈਂਟ ਆਪਣੇ
मुताबिक ऑटोनमस हुंदे ने कि उह आजाद सुतंत्र रूप दे विच अपनी चोन प्रक्रिया दस सकदे ने। हुण जी इहनू अपने गल नूं मैं रखण दे लई तुहानूं इह जिहड़ा लैटर जिहड़ा सीगा इह जनतक लैटर है जी, इह अपना जिस दे विच साडी चोन प्रक्रिया नूं उलीकिया गया बाकायदा जी तौर ते। इस दे विच उस वेले दे जिहड़े सीएम सीगे उहनां दे सिग्नेचर वी ने, ते इस नूं अप्रूवल दे लई जिहड़ा हैगा उह कैबिनेट दे कोल भेज दित्ता गया कि इहदी अप्रूवल तुहानूं उत्थों लई जावे। ਇਹ ਲੈਟਰ जी 19 ਅਕਤੂਬਰ ਜਦੋਂ ਭਰਤੀ ਸਾਡੀ ਹੁੰਦੀ ਹੈ ਉਸ ਤੋਂ ਪਹਿਲਾਂ ਉਸ ਵੇਲੇ ਜਿਹੜਾ ਚੀਫ ਮਿਨਿਸਟਰ ਨੇ ਉਹ ਸਾਈਨ ਕਰਕੇ ਭੇਜ ਦਿੱਤੇ ਜਾਂਦੇ ਨੇ। ਉਹਦੇ ਵਿੱਚ ਉਹ जी ਇੱਕ ਪ੍ਰਕਿਰਿਆ ਉਹ ਲਿਖਦੇ ਨੇ ਕਿ ਤੁਸੀਂ ਯੂਨੀਵਰਸਿਟੀਆਂ ਨੂੰ, ਦੋ ਯੂਨੀਵਰਸਿਟੀਆਂ ਨੂੰ ਪੇਪਰ ਸੌਂਪੋਗੇ, ਉਹ ਪੇਪਰ जी ਲੈਣਗੇ, ਪੇਪਰ ਦੇ ਵਿੱਚ ਜਿਹੜੇ ਮੈਰਿਟ ਤੇ ਆਉਣਗੇ ਉਹਨਾਂ ਨੂੰ ਜਿਹੜਾ ਹੈਗਾ ਉਹ ਨਿਯੁਕਤੀ ਪੱਤਰ ਨੇ ਜਿਹੜੇ ਵੰਡ ਦਿੱਤੇ ਜਾਣਗੇ, ਇਹ ਗੱਲ ਉਹ जी ਕਹਿੰਦੇ ਨੇ। ਇਸ ਤੋਂ जी ਪਹਿਲਾਂ ਇੱਕ ਲੈਟਰ ਜਿਹੜਾ ਬਹੁਤ ਵਾਰ ਸਰਕੂਲੇਟ ਵੀ ਹੋ ਰਿਹਾ ਕਿ ਪਹਿਲਾਂ ਹੀ ਇਹ ਵਾਲਾ ਜਿਹੜਾ ਸੀਗਾ ਜੀ ਕੈਬਨਿਟ ਦਾ ਮੈਮੋਰੈਂਡਮ ਜਿਹੜਾ ਹੈਗਾ ਇਹ ਪਾਸ ਕੀਤਾ ਹੋਇਆ ਸੀਗਾ ਪਹਿਲਾਂ, ਕਿ ਜਿਸ ਦੇ ਵਿੱਚ ਜਿਹੜੀ ਚੋਣ ਪ੍ਰਕਿਰਿਆ ਹੈ ਉਹ ਕਿਸੇ ਹੋਰ ਤਰੀਕੇ ਦੇ ਨਾਲ ਪਰਿਭਾਸ਼ਿਤ ਕੀਤੀ ਗਈ ਸੀਗੀ। जी ਉਹਦਾ ਵੀ ਹੱਲ ਉਸ ਵੇਲੇ ਦੇ ਉਹਨਾਂ ਨੇ ਲੱਭਿਆ ਜੀ, ਜੋ ਪ੍ਰਿੰਸੀਪਲ ਸੈਕਟਰੀ ਸੀਗੇ, ਜੋ ਚੀਫ ਮਿਨਿਸਟਰ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਇਸੇ ਤਰੀਕੇ ਦੀ ਅਪਰੂਵਲ ਜਿਹੜੀ ਹੈਗੀ ਹੈ ਕੈਬਨਿਟ ਤੋਂ ਲਵਾਂਗੇ, ਤੇ ਉਹਨਾਂ ਨੇ जी ਬਾਕਾਇਦਾ ਤੌਰ ਤੇ ਆਪਣੇ ਸਾਈਨ ਕਰਨ ਤੋਂ ਬਾਅਦ ਕੈਬਨਿਟ ਅਪਰੂਵਲ ਦੇ ਲਈ ਭੇਜ ਦਿੱਤਾ। ਉਹਨੂੰ ਅਸੀਂ जी ਐਕਸ ਪੋਸਟ ਫੈਕਟੋ ਅਪਰੂਵਲ ਕਹਿ ਦਿੰਨੇ ਆ ਜੀ, ਕਿ ਜਦੋਂ ਫੈਸਲਾ ਲੈ ਲਿਆ ਗਿਆ ਹੈ ਉਸਦੀ ਜਿਹੜੀ ਅਪਰੂਵਲ ਹੈ, ਨੈਸੈਸਰੀ ਅਪਰੂਵਲ ਜਿਹੜਾ ਉਹਦੀ ਕੰਪੀਟੈਂਟ ਅਥਾਰਟੀ ਹੈ ਉਹ ਤੋਂ ਲੈ ਲਈ ਜਾਵੇ। जी ਦੇਖੋ ਜਦੋਂ ਸੀਐਮ ਫੈਸਲਾ ਲੈਂਦਾ ਹੈ ਜਾਂ ਪ੍ਰਿੰਸੀਪਲ ਸੈਕਟਰੀ ਫੈਸਲਾ ਲੈਂਦਾ ਹੈ ਉਹ जी ਸਰਕਾਰ ਦੇ ਨੁਮਾਇੰਦੇ ਹੋਣ ਦੇ ਤੌਰ ਤੇ ਹੀ ਫੈਸਲਾ ਲੈਂਦਾ ਹੈ, ਤੇ जी ਉਹਦੇ ਫੈਸਲੇ ਦੇ ਵਿੱਚ ਹੀ ਸਰਕਾਰ ਦੀ ਜਿਹੜੀ ਮਨਜ਼ੂਰੀ ਹੈ ਹੁੰਦੀ ਹੈ। ਇਦਾਂ ਨਹੀਂ ਹੋ ਸਕਦਾ ਕਿ ਸੀਐਮ ਜਾਂ ਪ੍ਰਿੰਸੀਪਲ ਸੈਕਟਰੀ ਬਿਨਾਂ ਸਰਕਾਰ ਦੀ ਮਨਜ਼ੂਰੀ ਤੋਂ ਫੈਸਲਾ ਲੈ ਲਿਆ ਜਾਵੇ। ਉਸ ਤੋਂ ਬਾਅਦ ਜਿਹੜੀਆਂ ਬਾਕੀਆਂ ਅਪਰੂਵਲਸ ਨੇ ਉਹ जी ਪ੍ਰੋਸੀਜਰ ਦਾ ਪਾਰਟ ਹੁੰਦੀਆਂ ਨੇ, ਉਹਨਾਂ ਦੀ ਏਡੀ ਕੋਈ ਵੱਡੀ ਜਿਹੜੀ ਮਹੱਤਤਾ ਹੈ ਉਹ ਰਹਿ ਨਹੀਂ ਜਾਂਦੀ ਹੈਗੀ। जी ਯੂਜੀਸੀ ਦੀਆਂ ਜਿਹੜੀਆਂ ਰੈਗੂਲੇਸ਼ਨਸ ਨੇ ਉਹਨਾਂ जी ਨੂੰ ਮੰਨਿਆ ਗਿਆ, ਠੀਕ ਹੈ जी ਜੀ। ਚੋਣ ਪ੍ਰਕਿਰਿਆ ਨੂੰ ਕੌਂਸਲ ਆਫ ਮਿਨਿਸਟਰ ਦੀ ਅਪਰੂਵਲ ਦੇ ਲਈ ਭੇਜ ਦਿੱਤਾ ਗਿਆ, ਲੇਕਿਨ ਸਾਡੀ ਮੰਦਭਾਗੀ ਸਾਡੇ ਨਾਲ ਇਹ ਹੋਈ, ਤਰਾਸ ਦੀ ਸਾਡੀ ਇਹ ਹੈਗੀ ਆ ਕਿ ਉਹ ਅਪਰੂਵਲ ਨਾ ਤਾਂ जी ਪਹਿਲੀ ਸਰਕਾਰ ਵੱਲੋਂ ਅਪਰੂਵ ਹੋ ਪਾਈ, ਨਾ ਨਵੀਂ ਸਰਕਾਰ ਨੇ ਜਿਹਦੇ ਕੋਲੇ ਮਾਰਚ 16 ਨੂੰ ਨਵੀਂ ਸਰਕਾਰ ਬਣਦੀ ਹੈ ਤੇ जी ਜੂਨ 3 ਨੂੰ ਸਾਡੀ ਜਿਹੜੀ ਹੈਗੀ ਆ ਰਿਜ਼ਰਵ ਹੋ ਜਾਂਦੀ ਹੈ ਜੱਜਮੈਂਟ, ਉਹ 3 जी ਮਹੀਨਿਆਂ ਦੇ ਵਿੱਚ ਨਾ जी ਨਵੀਂ ਸਰਕਾਰ ਉਹਤੇ ਅਪਰੂਵਲ ਲੈਂਦੀ ਹੈ, ਤੇ ਉਸ ਤੋਂ ਬਾਅਦ ਫੇਰ ਸਾਨੂੰ ਇਹੀ ਕਿਹਾ ਜਾਂਦਾ ਅਪਰੂਵਲਸ ਨਹੀਂ ਹੋਈਆਂ। ਤਾਂ जी ਅਪਰੂਵਲ ਕਿਤੇ ਸਾਡੀ ਤਾਂ ਜ਼ਿੰਮੇਵਾਰੀ ਨਹੀਂ ਸੀਗੀ, ਸਰਕਾਰ ਦੀ जी ਜ਼ਿੰਮੇਵਾਰੀ ਸੀਗੀ। ਅਸੀਂ जी ਇਸ ਲਈ ਜਦੋਂ ਨਵੀਂ ਸਰਕਾਰ ਬਣੀ ਅਸੀਂ ਬਾਕਾਇਦਾ ਤੌਰ ਤੇ ਉਹਨਾਂ ਕੋਲ ਗਏ ਵੀ ਇਹਨਾਂ ਚੀਜ਼ਾਂ ਤੇ ਲੈ ਕੇ। ਮੈਂ ਤੁਹਾਨੂੰ ਫੈਕਟਸ ਦੇ ਆਧਾਰ ਤੇ ਗੱਲ ਕਰਾਂਗਾ, ਇਹ ਅਸੀਂ ਜੀ जी ਪ੍ਰਿੰਸੀਪਲ ਸੈਕਟਰੀ ਨਾਲ ਜੋ ਮੀਟਿੰਗ ਸਾਡੀ ਹੋਈ ਹੈ ਇਹ ਉਹਦਾ ਵੇਰਵਾ ਹੈ ਜੀ। ਇਹ जी ਜਿਹੜੀ ਹਾਇਰ ਐਜੂਕੇਸ਼ਨ ਮਿਨਿਸਟਰ ਜਿਹੜੇ ਸਰਦਾਰ ਗੁਰਮੀਤ ਸਿੰਘ ਮੀਥੇਰ ਨੇ, ਇਹ ਉਹਨਾਂ ਨੂੰ ਅਸੀਂ ਰਿਟਨ ਤੌਰ ਤੇ ਕਿਹਾ ਹੋਇਆ ਕਿ ਸਾਡੀ ਜਿਹੜੀ ਅਪਰੂਵਲ ਹੈ ਉਹਨੂੰ ਕਰਵਾਓ, ਕਿਉਂਕਿ ਉਹਦੇ ਵਿੱਚ ਇੱਕ ਦੋ ਜਿਹੜੇ ਆਬਜੈਕਸ਼ਨ ਸੀਗੇ ਉਹ ਆਏ ਸੀਗੇ, ਆਬਜੈਕਸ਼ਨ ਵੀ ਨਹੀਂ ਸੀਗੇ, ਜਾਣਕਾਰੀ ਮੰਗੀ ਗਈ ਸੀਗੀ ਕਿ जी ਜਾਣਕਾਰੀ ਪੂਰੀ ਕਰਵਾਓ। जी ਸਰਕਾਰ ਨੇ ਉਸ ਤੋਂ ਬਾਅਦ ਵੀ ਜਿਹੜੀ ਹੈਗੀ ਹੈ 6 ਜੂਨ 3 ਤੱਕ ਉਹ ਅਪਰੂਵਲ ਨਹੀਂ ਲਈ ਹੈਗੀ, ਉਹ ਵੀ ਇੱਕ ਵੱਡਾ ਕਾਰਨ ਬਣਿਆ ਜਿਹੜੀ ਇਹ ਭਰਤੀ ਕੁਐਸ਼ ਹੋਈ, ਕਿਉਂਕਿ ਉੱਥੇ ਇਹੀ ਗੱਲ ਕਹੀ ਗਈ ਕਿ ਇਹਨਾਂ ਨੇ ਨੈਸੈਸਰੀ ਅਪਰੂਵਲਸ ਨਹੀਂ ਲਈਆਂ, ਤੇ ਦੂਸਰੀ ਗੱਲ ਜਿਹੜੀ ਯੂਜੀਸੀ ਦੀ ਰੈਗੂਲੇਸ਼ਨ ਸੀਗੀ ਉਹਨੂੰ ਵੀ ਚੰਗੇ ਤਰੀਕੇ ਨਾਲ ਡਿਫੈਂਡ ਨਹੀਂ ਕੀਤਾ ਮੈਂ ਗਿਆ, ਜਿਹੜਾ ਮੈਂ ਵਿੱਚ ਤੁਹਾਨੂੰ ਮਤਲਬ ਪਹਿਲਾਂ ਇੱਕ ਜੀ ਪੁੱਛਣਾ ਚਾਹੁੰਦਾ ਜੀ, ਵੀ ਜਿਹੜਾ ਪਿਛਲੀ ਸਰਕਾਰ ਦੀ ਗਲਤੀ ਸੀ ਉਹ ਤਾਂ ਹੈਗੀ ਆ ਕਿ ਉਹਨਾਂ ਨੇ ਥੋੜਾ ਮਤਲਬ ਪ੍ਰੋਸੈਸ ਇਹ ਕਿਹਾ ਜਾਂਦਾ ਜਿਵੇਂ ਜੱਜਮੈਂਟਸ ਦੇ ਵਿੱਚ ਆ ਵੀ ਥੋੜਾ ਜਲਦੀ, ਇਹਨਾਂ ਨੇ ਵੀ ਮਤਲਬ ਇਹ ਗਲਤੀ ਕੀਤੀ ਵੀ ਕੈਬਨਿਟ ਦੇ ਵਿੱਚ ਜੂਨ ਤੱਕ ਨਹੀਂ ਲੈ ਕੇ ਆਏ ਇਹ। ਹਾਂਜੀ ਅਪਰੂਵਲ ਨਹੀਂ ਦਵਾਈ ਜੀ, ਅਪਰੂਵਲ ਨਹੀਂ ਦਿੱਤੀ ਗਈ ਹੈਗੀ, ਜੇ ਉਹ ਅਪਰੂਵਲ ਦੇ ਦਿੱਤੀ ਜਾਂਦੀ ਤਾਂ ਜੀ ਸ਼ਾਇਦ ਜਿਹੜਾ ਸਾਡਾ ਭਵਿੱਖ ਸੀਗਾ ਉਹ ਕੁਝ ਹੋਰ ਹੁੰਦਾ। ਅਸੀਂ ਹੁਣ ਨੂੰ ਸਾਰੇ ਜਿਹੜੇ ਮੇਰੇ 1158 ਸਾਥੀ ਨੇ ਉਹ ਇਸ ਵੇਲੇ ਜੀ ਕਾਲਜਾਂ ਦੇ ਵਿੱਚ ਤਾਇਨਾਤ ਹੋ ਚੁੱਕੇ ਹੁੰਦੇ, ਕਿਉਂਕਿ ਜੀ ਅਗਸਤ 8 ਨੂੰ ਜਿਹੜੀ ਹੈ ਜੱਜਮੈਂਟ ਆਈ ਹੈ। ਇੱਕ ਜੀ ਪਹਿਲਾ ਮਸਲਾ ਤਾਂ ਇਹ ਸੀਗਾ, ਇਸ ਤੋਂ ਇਲਾਵਾ ਯੂਜੀਸੀ ਦੀਆਂ ਜੇ ਗਾਈਡਲਾਈਨਸ ਦੀ ਵੀ ਗੱਲ ਕਰੀਏ, ਪੰਜਾਬ ਸਰਕਾਰ ਹੈ ਉਹਦੇ ਵਿੱਚ ਜੀ ਸੇਵਾ ਮੁਕਤੀ ਦੀ ਉਮਰ 58 ਸਾਲ ਹੈ, ਪਰ ਜੀ ਯੂਜੀਸੀ ਦੀਆਂ ਗਾਈਡਲਾਈਨਸ ਕਹਿੰਦੀਆਂ ਨੇ 60 ਸਾਲ ਹੋਣੀ ਚਾਹੀਦੀ ਹੈ। ਜੀ ਫਿਰ ਕਈ ਵਾਰ ਇਹ ਕਿਹਾ ਜਾਂਦਾ ਕਿ ਤੁਸੀਂ ਪੀਪੀਐਸਸੀ ਤੋਂ ਕਰਵਾਉਣਾ ਚਾਹੀਦਾ, ਪੀਪੀਐਸਸੀ ਯੂਜੀਸੀ ਦੀਆਂ ਗਾਈਡਲਾਈਨਸ ਨੂੰ ਮੰਨਦੀ ਹੈ, ਤਾਂ ਜੀ ਉਹਦੇ ਵਿੱਚ ਵੀ ਜਦੋਂ ਪੀਪੀਐਸਸੀ ਸਕਰੂਟਨੀ ਜਿਹੜੀ ਹੈਗੀ ਹੈ ਉਹ ਰਿਟਨ ਟੈਸਟ ਦੇ ਬੇਸ ਤੇ ਕਰ ਲੈਂਦੀ ਹੈ, ਤਾਂ ਯੂਜੀਸੀ ਦੀਆਂ ਰੈਗੂਲੇਸ਼ਨ ਜਿਹੜੀਆਂ ਏਪੀਆਈ ਦੇ ਬੇਸ ਤੇ ਕਹਿੰਦੀਆਂ ਨੇ ਉਹਦੇ ਬਿਲਕੁਲ ਵਿਪਰੀਤ ਹੋ ਜਾਂਦੀ ਹੈ। ਲੇਕਿਨ ਜੀ ਰਾਜ ਦੀਆਂ ਸਰਕਾਰਾਂ ਆਪਣੀ ਆਜ਼ਾਦੀ ਨੂੰ ਦੇਖਦੇ ਹੋਏ, ਸੁਤੰਤਰਤਾ ਨੂੰ ਦਾ ਉਪਯੋਗ ਕਰਦੇ ਹੋਏ ਹੀ ਇਹ ਫੈਸਲੇ ਇਸ ਤਰੀਕੇ ਦੇ ਨਾਲ ਲੈਂਦੀਆਂ ਨੇ, ਮਿਨੀਮਮ ਐਲੀਜੀਬਿਲਟੀ ਕੰਡੀਸ਼ਨਸ ਰੱਖ ਲੈਂਦੀਆਂ ਨੇ, ਬਾਕੀ ਦੇ ਵਿੱਚ ਚੋਣ ਪ੍ਰਕਿਰਿਆ ਆਪਣੇ ਤਰੀਕੇ ਨਾਲ ਜਿਹੜੀ ਹੈਗੀ ਉਹ ਉਲੀਕ ਲੈਂਦੇ ਨੇ। ਹੁਣ ਜੀ ਹੋਰ ਮੈਂ ਜਾਣਕਾਰੀ ਦੇਣ ਲਈ, ਚਲੋ ਮੈਂ ਇੱਕ ਲੋਕ ਪ੍ਰਸ਼ਾਸਨ ਦਾ ਹੀ ਮੈਂ ਵਿਦਿਆਰਥੀ ਨਹੀਂ ਹੈਗਾ, ਮੈਂ
संविधान का भी विद्यार्थी है, सानू संविधान भी पढ़ना पैंदा है। जे ये जी वैसे जनतक इंटरव्यू है, मैं इन तकनीकां दे जिहड़ियां टेक्निकल इनफॉर्मेशन है मैं उहदे विच जाना नहीं चाहुंदा। जे जी आर्टिकल 309 की भी गल करनी हो, या जी यूनियन लिस्ट दे विच एंट्री 66 की भी गल करनी हो, या जी कंकरेंट लिस्ट दे विच एंट्री 25 की भी गल करनी हो, मैं उहदे भी गल रख सकदा, पर हजे वह ज्यादा तकनीकी जानकारी हो जाएगी, उहदे विच नहीं जाना चाहिए। जो कि इन्हां गल्लां नूं ही कहिंदे ने के जी मिनिमम एलिजिबिलिटी कंडीशन मनिया जा सकदियां ने। इस तो जी बाद चोन प्रक्रिया जिहड़ी हैगी है, उह स्टेट अपने मुताबिक उसार सकदा है। फिर यह कहा जाता है भी रिटन टेस्ट होया जी, कल्ला जी इंटरव्यू नहीं होया हैगा। जी मध्य प्रदेश के विच एक बार रीसेंटली 2018 की उहदी डबल बेंच की जजमेंट है, उत्थे उन्होंने जी सहायक प्रोफेसरां की भर्ती कढ दित्ती। भर्ती का कहा कि असीं पहला जी रिटन टेस्ट लवेंगे, फिर असीं इंटरव्यू लवेंगे। वो जी जदों इंटरव्यू रिटन टेस्ट ले लिया गया, सरकार ने कहा साढ़े कोले इंटरव्यू लैण लई इन्ना टाइम नहीं हैगा जी, तुसीं जी इदां करो कि रिटन टेस्ट के आधार से ही तुसीं जिहड़ा हैगा अपनी भर्ती पूरी कर लो। वो भर्ती जी पूरी हुई, डबल बेंच ने जिहड़ा हैगा उस भर्ती नूं अपहेल्ड किया, तो वह जी सहायक प्रोफेसर कॉलेजां दे विच अपनी सेवावां निभा रहे ने। जी जदों ये प्रोसैस व्यू लिखा गया बाकायदा तौर पर, जिहड़ा मैं पहला लैटर तुहानूं दिखाया उहदे विच सरकार ने यह कहा, देखो इलेक्शन टाइम है, इंटरव्यू जी करावांगे, हजार तरह के कपड़े होंगे ने, हजार तरह की सिफारिशा होंगे ने, असी यह चीज नहीं चाहते, रिटन टेस्ट के बेस से ही करो, तो रिटन टेस्ट के बेस से ही असी जी फाइनल सिलेक्शन करांगे। ये जी चीज उस वेले भी देखी गई सी उड़ीसा जी दे विच, इस वेले जी सहायक प्रोफेसर की भर्ती की जाती है उहदे विच जी जिहड़ा उन्होंने चोन प्रक्रिया रखी है, वह क्या या तो रिटन टेस्ट या रिटन टेस्ट के नाल इंटरव्यू। मतलब सरकारां, ये मैं तुहानूं सिर्फ उड़ीसा की एग्जाम्पल नहीं दे सकता, बिहार हो गया, झारखंड हो गया, होर किन्ने जी स्टेट ने जिन्हां दे विच भर्ती दे विच राज दीआं सरकारां अपने मुताबिक चोन प्रक्रिया उलीकदियां ने, ते उहदे उलीक विच किसे लैंदियां नूं कोई जिहड़ा हैगा उह किसे नूं कोई रिजर्वेशन नहीं हुंदी हैगी। इह जी सीगी जी जिहड़ी UGC दे नियम नूं लै के। फिर PPSC ते आ जाओ, फिर दूसरा जी मसला PPSC ते उठाया जांदा है। जी फिर अगेन मैं लोक प्रशासन से अपनी संविधान की जानकारी मेरे तीसरे सेमेस्टर दे विच पंजाब पब्लिक सर्विस कमीशन एक टॉपिक दे वजो मैं पढ़ाता हाँ जी। जी PPSC जिहड़ी हैगी उह सरकार की एक रिक्रूटिंग एजेंसी है, ग्रुप ए ते कुछ ग्रुप बी दीआं पोजीशनां ने जिहड़ियां सरकार जो जो भेजदी है PPSC जी नूं या UPSC नूं, उह उहनां नूं भर्ती करदी है। ठीक जी है जी। इस तों इलावा सरकार कहती है कि जे जी असी किसी होर तो भर्ती करवानी हो भर्ती करवाई जा सकती है, उहदे लई एक संविधानक तौर पर जिहड़ा हैगा एक प्रोसैस वो लिखिया होया है, जिसके जी राहीं तुसी पोस्टां PPSC दायरे तो कढ़ सकते हो। वह जी ये सरकार ने भी कर दिता सीगा, बल्कि उहदी जी मंजूरी नवीं सरकार ने दित्ती सीगी, साइन जिहड़े गजट नोटिफिकेशन ते होए ने उह जी साइन ने जिहड़े उह चीफ मिनिस्टर भगवंत सिंह मान जी दे होए ने उहदे विच साइन, PPSC जी ਦੇ ਦਾਇਰੇ ਤੋਂ ਬਾਹਰ ਕੱਢਣ ਦੇ ਲਈ ਇਹ 1158 ਪੋਜੀਸ਼ਨਾਂ ਨੂੰ। ਜੀ PPSC ਦਾ ਜਿਹੜਾ ਰਿਪਲਾਈ ਹੈ ਜੀ, ਉਹ ਵੀ ਤੁਹਾਨੂੰ ਜਨਤਕ ਹੈਗਾ ਉਹ ਡਾਕੂਮੈਂਟ, ਇਹ ਇਹ ਰਿਪਲਾਈ ਪਿਆ ਜੀ। ਜੀ ਲਾਸਟ ਦੇ ਵਿੱਚ ਉਹ ਇਹ ਚੀਜ਼ ਕਹਿ ਰਹੇ ਨੇ, ਜਿਹੜੀ ਲਾਸਟ ਦੇ ਵਿੱਚ ਉਹ ਗੱਲ ਕਹਿ ਰਹੇ ਨੇ ਵੀ ਜਿਹੜੀਆਂ ਇਹ ਰਿਟ ਪਟੀਸ਼ਨਾਂ ਪਾਈਆਂ ਗਈਆਂ ਨੇ ਉਹਨਾਂ ਨੂੰ ਜੀ ਸਾਡੇ ਵੱਲੋਂ ਦਿੱਤੀ ਜਾਣਕਾਰੀ ਦੇ ਵਿੱਚ ਉਹਨਾਂ ਨੂੰ ਕੁਐਸ਼ ਕਰ ਦਿੱਤਾ ਜਾਵੇ। ਜੀ ਮਤਲਬ PPSC ਨੂੰ ਵੀ ਇਹਦੇ ਵਿੱਚ ਫਾਈਨਲ ਉਹਨਾਂ ਦੀ ਰਿਪਲਾਈ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੂੰ ਆਪਣੇ ਵੱਲੋਂ ਕੋਈ ਵੀ ਪ੍ਰਕਾਰ ਦੀ ਸਮੱਸਿਆ ਇਸ ਦੇ ਵਿੱਚ ਨਹੀਂ ਸੀਗੀ। ਇਹ ਜੀ PPSC ਵਾਲਾ ਮਸਲਾ ਸੀਗਾ ਜੀ। ਠੀਕ ਹੈ ਜੀ ਜੀ। ਇਸ ਤੋਂ ਇਲਾਵਾ 5 ਨੰਬਰ ਨੂੰ ਘਟਾਉਣ ਦਾ ਵੀ, 5 ਨੰਬਰ ਤੁਸੀਂ ਬਾਅਦ ਦੇ ਵਿੱਚ ਬੈਕ ਟਰੈਕ ਕਰ ਲਿਆ, ਉਹਦੇ ਵਿੱਚ ਜੀ ਵੀ ਜਿਵੇਂ ਮੈਂ ਤੁਹਾਨੂੰ ਮੱਧਿਆ ਪ੍ਰਦੇਸ਼ ਦੀ ਐਗਜ਼ਾਮਪਲ ਦਿੱਤੀ ਹੈ ਕਿ ਸਰਕਾਰ ਇਹ ਚੀਜ਼ ਕਰ ਸਕਦੀ ਹੁੰਦੀ ਹੈ, ਕਿਸੇ ਨੂੰ ਗਲਤ ਜਾਂ ਅਨਡਿਊ ਫੇਵਰ ਨਾ ਹੋ ਜਾਵੇ, ਕਿਸੇ ਦੇ ਨਾਲ ਗਲਤ ਤਰੀਕੇ ਦੇ ਨਾਲ ਕੋਈ ਭੇਦਭਾਵ ਨਾ ਹੋ ਜਾਵੇ, ਇਦਾਂ ਦੀ ਕੋਈ ਗੱਲ ਨਹੀਂ ਕਰ ਸਕਦੀ। ਬਾਕੀ ਜੀ ਜਿਹਦੇ ਵਿੱਚ ਸਾਰੇ ਬਰਾਬਰ ਹੋ ਜਾਂਦੇ ਨੇ ਉਦਾਂ ਦੀ ਗੱਲ ਕਰ ਸਕਦੀ ਹੈ। 5 ਨੰਬਰ ਜੀ ਪਹਿਲਾਂ ਦੇ ਰਹੇ ਸੀਗੇ, ਉਹਦੇ ਵਿੱਚ 29 ਆਈਆਂ, ਤਾਂ ਉਸ ਤੋਂ ਬਾਅਦ ਸਰਕਾਰ ਨੇ ਬਾਕਾਇਦਾ ਤੌਰ ਤੇ ਇੱਕ ਡਾਕੂਮੈਂਟ ਜਿਹੜਾ ਹੈਗਾ ਉਹ ਲੈ ਆਉਂਦਾ ਸਾਹਮਣੇ ਰੱਖ ਦਿੱਤਾ ਕਿ ਜੀ ਅਸੀਂ ਹੁਣ ਜਿਹੜਾ ਹੈਗਾ ਉਹ 5 ਨੰਬਰ ਨਹੀਂ ਦੇਵਾਂਗੇ। ਜੀ ਜਿਹੜਾ ਜੱਜ ਸੀਗੇ ਉਹਨਾਂ ਨੇ ਵੀ ਉਹਨੂੰ ਮੰਨ ਲਿਆ ਕਿ ਹਾਂਜੀ ਠੀਕ ਜੀ ਹੈ ਜੀ, ਇਹ ਵੀ ਠੀਕ ਹੈ। ਤਾਂ ਜੀ ਬਦਲਿਆ ਜਾ ਸਕਦਾ ਹੈ ਕੁਝ ਚੀਜ਼ਾਂ ਨੂੰ, ਜਿਹਦੇ ਨਾਲ ਓਵਰਆਲ ਸਟੈਂਡਰਡਸ ਨੇ ਜਿਹੜੇ ਉਹ ਐਡਵਰਸਲੀ ਇੰਪੈਕਟ ਨਹੀਂ ਹੁੰਦੇ ਹੈਗੇ, ਜੀ ਤਾਂ ਇਹ ਮੈਂ ਉਹਦੇ ਵਿੱਚ ਅਗਲੇ ਗੱਲ ਸੀਗੀ ਸਿਰਫ ਜੀ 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 ਅਗਲੇ ਸਵਾਲ ਆਪਾਂ ਆਈਏ ਜੀ ਜੇ ਹੈਲੋ ਹਾਂਜੀ ਹਾਂਜੀ ਜੀ ਮੈਂ ਕਿਹਾ ਅਗਲੇ ਸਵਾਲ ਤੇ ਆਉਣੇ ਆ ਜੀ ਡਾਕਟਰ ਸਾਹਿਬ ਜੀ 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 ਮੇਰਾ ਇਹ ਸਵਾਲ ਸੀ ਕਿ ਹੁਣ ਮਸਲਾ ਖੜਾ ਕਿੱਥੇ, ਮਤਲਬ ਜਦੋਂ ਭਰਤੀ ਪ੍ਰਕਿਰਿਆ ਦੇ ਵਿੱਚ ਸਾਰਾ ਕੁਝ ਠੀਕ ਆ ਫੈਕਟਫੁਲੀ ਤੁਸੀਂ ਰੱਖ ਦਿੱਤਾ, ਤਾਂ ਭਰਤੀ ਪ੍ਰਕਿਰਿਆ ਨੂੰ ਮਤਲਬ ਗਲਤ ਦੱਸਣਾ ਜਾਂ ਜੱਜਮੈਂਟਸ ਦੇ ਵਿੱਚ ਇਦਾਂ ਆਉਣਾ,
ਹੁਣ ਸਰਕਾਰ ਦੀ ਕੀ ਜ਼ਿੰਮੇਵਾਰੀ ਹੈ ਜੀ, ਬਦਲਾਅ ਵਾਲਿਆਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰ ਦੀ ਜ਼ਿੰਮੇਵਾਰੀ ਇਹ ਹੈ ਜੀ, ਦੇਖੋ ਅਸੀਂ ਹਮਦਰਦੀ ਤਾਂ ਬਿਲਕੁਲ ਨਹੀਂ ਭਾਲਦੇ ਹੈਗੇ। ਅਸੀਂ ਬੜੀਆਂ ਯੋਗਤਾਵਾਂ ਲੈ ਕੇ, ਮਿਹਨਤ ਮੁਸ਼ਕਤ ਕਰਕੇ ਅਸੀਂ ਇਸ ਮੁਕਾਮ ਤੇ ਆਏ ਹਾਂ। ਸਾਨੂੰ ਜੀ ਜੇ ਕੋਈ ਵੀ ਹਮਦਰਦੀ ਦਿੰਦਾ ਹੈ ਤਾਂ ਉਹ ਤਾਂ ਸਾਡੇ ਸਮੱਸਿਆ ਦਾ ਹੱਲ ਬਿਲਕੁਲ ਨਹੀਂ ਹੈਗਾ। ਜੀ ਅਸੀਂ ਬਿਲਕੁਲ ਕੰਕਰੀਟ ਜਿਹੜੇ ਸਟੈਪ ਨੇ ਉਹ ਲੈਣਾ ਚਾਹੁੰਦੇ ਹਾਂ। ਹਜੇ ਤੱਕ ਜੀ ਸਾਨੂੰ ਉਦਾਂ ਦੀ ਸੁਹਿਰਦ ਜਿਹੜੀ ਪੈਰਵਾਈ ਹੈ ਉਹ ਸਰਕਾਰ ਵੱਲੋਂ ਦੇਖਣ ਨੂੰ ਨਹੀਂ ਮਿਲੀ। ਹਾਲਾਂਕਿ ਸਾਡੀ ਇੱਕ ਮੀਟਿੰਗ ਜਿਹੜੀ ਹੈਗੀ ਆ ਉਹ ਉਚੇਰੀ ਸਿੱਖਿਆ ਮੰਤਰੀ ਜੀ ਨਾਲ ਹੋ ਚੁੱਕੀ ਹੈ ਤੇ ਹੋ ਸਕਦਾ ਹੈ ਕਿ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਸੀਐਮ ਸਾਹਿਬ ਨਾਲ ਵੀ ਸਾਡੀ ਮੀਟਿੰਗ ਹੋਵੇ। ਕੱਲ ਵੀ ਜੀ ਜੋ ਇੱਕ ਸਟੇਟਮੈਂਟ ਆਈ ਉਸਨੇ ਸਾਨੂੰ ਬੜਾ ਨਿਰਾਸ਼ ਕੀਤਾ। ਉਚੇਰੀ ਸਿੱਖਿਆ ਮੰਤਰੀ ਜੀ ਦੇ ਉਸ ਸਟੇਟਮੈਂਟ ਆਈ, ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਹਜੇ ਸਿਰਫ ਇਹਨਾਂ 1158 ਦੇ ਵਿੱਚੋਂ 122 ਕੈਂਡੀਡੇਟ ਨੇ ਜਿਹੜੇ ਜੁਆਇਨ ਕੀਤੇ ਹੋਏ ਨੇ। ਉਹਨਾਂ ਦੀ ਇਹ ਜੀ ਜਾਣਕਾਰੀ ਵੀ ਗਲਤ ਸੀਗੀ ਜੀ। ਅਸਲ ਦੇ ਵਿੱਚ ਦਸੰਬਰ 3 ਨੂੰ ਜਦੋਂ ਸਟੇ ਹੋਇਆ ਸੀਗਾ, ਜੀ 607 ਸਾਡੇ ਸਾਥੀ ਸੀਗੇ ਜਿਹੜੇ ਜੁਆਇਨ ਕਰ ਗਏ ਸੀਗੇ। ਜੀ 607 ਜਿਹੜੇ ਸਾਡੇ ਸਾਥੀ ਜੁਆਇਨ ਕਰ ਗਏ ਸੀਗੇ, ਉਹਨਾਂ ਦੇ ਵਿੱਚੋਂ 135 ਨੂੰ ਸਟੇਸ਼ਨ ਅਲਾਟ ਹੋ ਗਏ ਸੀ। 135 ਦੇ ਵਿੱਚੋਂ 124 ਜਿਹੜੇ ਸੀਗੇ ਉਹ ਜੀ ਸਟੇਸ਼ਨਾਂ ਤੇ ਤਾਇਨਾਤ ਹੋ ਗਏ ਸੀਗੇ, ਕਾਲਜਾਂ ਦੇ ਵਿੱਚ ਪੜ੍ਹਾਉਣ ਲੱਗ ਗਏ ਸੀਗੇ। ਉਹਨਾਂ ਨੂੰ ਦਸੰਬਰ ਤੋਂ ਸੈਲਰੀ ਵੀ ਆਉਣੀ ਸ਼ੁਰੂ ਹੋ ਗਈ ਸੀਗੀ। ਜੀ ਫਿਰ ਜਿਹੜੇ 483 ਸੀਗੇ ਉਹ ਵਿੱਚ ਲਟਕਦੇ ਰਹਿ ਗਏ। ਹਜੇ ਮੈਂ ਜਿਹੜੇ 350 ਸਾਡੇ ਸਾਥੀ ਹੋਰ ਜਿਹੜੇ ਵਿਸ਼ਿਆਂ ਦੇ ਸੀਗੇ ਉਹਨਾਂ ਦੀ ਗੱਲ ਮੈਂ ਇਹਦੇ ਨਾਲ ਹੀ ਕਰਾਂਗਾ, ਕਿਉਂਕਿ ਉਹ ਵੀ ਜੀ ਜਿਹੜੀ ਹੈਗੀ ਹੈ ਬਹੁਤ ਇੰਪੋਰਟੈਂਟ ਹੈਗੀ ਹੈ। ਹੁਣ ਜੀ ਸਰਕਾਰ ਉਹਨੂੰ ਕਹਿੰਦੀ ਹੈ ਵੀ ਇਹ ਸਾਡੇ 483 ਸਾਡੇ ਉਹਦੇ ਵਿੱਚ ਨਹੀਂ ਆਉਂਦੇ। ਆਹ ਲਓ ਜੀ, ਆ ਮੈਂ ਤੁਹਾਨੂੰ ਹੁਣ ਇਸ ਵੇਲੇ ਦਿਖਾ ਰਿਹਾ, ਸਾਡੇ ਕਮਰਸ ਦੇ ਜਿਹੜੇ ਸਾਥੀ ਸੀਗੇ ਜੀ ਉਹਨਾਂ ਨੂੰ ਇਹ ਲੈਟਰ ਪੰਜਾਬ ਸਰਕਾਰ ਵੱਲੋਂ ਇਸ਼ੂ ਹੋਇਆ ਹੋਇਆ ਕਿ ਜੀ ਤੁਹਾਡੀ 21 ਦਿਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਐਕਸਾਈਜ਼ ਡਿਪਾਰਟਮੈਂਟ ਦੇ ਵਿੱਚ ਲਗਾਈ ਗਈ। ਜੀ ਜੁਆਇੰਟ ਹੋ ਚੁੱਕੇ 3 ਜੂਨ ਨੂੰ, ਉਸ ਤੋਂ ਬਾਅਦ ਟ੍ਰੇਨਿੰਗ ਦੇ ਲਈ ਸਰਕਾਰ ਉਹਨਾਂ ਨੂੰ ਬੁਲਾ ਰਹੀ ਹੈ। ਜੀ ਸੈਲਰੀ ਲੈਟਰ ਨਵੀਂ ਸਰਕਾਰ ਦੇ ਵਿੱਚ ਅਪ੍ਰੈਲ ਦੇ ਵਿੱਚ ਇਹ ਕੱਢਿਆ ਜਾਂਦਾ ਹੈ ਉਹਨਾਂ ਦੇ ਲਈ ਵੀ ਜਿਹੜੇ 483 ਤੁਸੀਂ ਜੁਆਇੰਟ ਹੋ ਉਹਨਾਂ ਦੇ ਲਈ ਅਸੀਂ ਇਹ ਸੈਲਰੀ ਲੈਟਰ ਜਿਹੜਾ ਹੈਗਾ ਉਹ ਕੱਢ ਰਹੇ ਹਾਂ। ਜੀ ਕੰਪਿਊਟਰ ਸਾਇੰਸ ਦੇ ਸਾਡੇ ਸਾਥੀਆਂ ਦੇ ਤਾਂ ਮਤਲਬ ਇਹ ਸਿੱਖਿਆ, ਉਚੇਰੀ ਸਿੱਖਿਆ ਕੰਮ ਮੰਤਰੀ ਸਾਹਿਬ ਝੂਠ ਬੋਲ ਰਹੇ ਨੇ ਜਾਂ ਜਾਣ ਬੁੱਝ ਕੇ ਫੈਕਟਸ ਨੂੰ, ਮਤਲਬ ਉਹਨਾਂ ਨੂੰ ਫੈਕਟਸ ਦਾ ਇਹ ਪਤਾ ਨਹੀਂ ਹੈ ਜਾਂ ਝੂਠ ਨਹੀਂ ਮੈਂ ਕਵਾਂਗਾ ਜੀ, ਝੂਠ ਨਹੀਂ ਮੈਂ ਕਵਾਂਗਾ। ਸ਼ਾਇਦ ਉਹਨਾਂ ਨੂੰ ਫੈਕਟਸ ਦੀ ਸਹੀ ਜਾਣਕਾਰੀ ਨਹੀਂ ਦਿੱਤੀ ਜਾਂਦੀ, ਕਿਉਂਕਿ ਅਸੀਂ ਇਹ ਵੀ ਮੰਨ ਸਕਦੇ ਹਾਂ ਕਿ ਉਹ 5-6 ਵਿਭਾਗਾਂ ਨੂੰ ਦੇਖਦੇ ਨੇ। ਤਾਂ ਬਹੁਤ ਵਾਰ 24 ਘੰਟੇ ਹੀ ਹੁੰਦੇ ਨੇ, ਸਮਾਂ ਤਾਂ ਸਾਰਿਆਂ ਨੂੰ ਇੱਕੋ ਹੀ ਮਿਲਦਾ ਹੈ। ਬਹੁਤ ਵਾਰ ਇੰਨਾ ਓਵਰਬਰਡਨ ਹੁੰਦੇ ਨੇ ਕਿ ਸਹੀ ਜਾਣਕਾਰੀ ਪਹੁੰਚਾਉਣਾ ਜਿਹੜਾ ਹੈਗਾ ਉਹ ਅਧਿਕਾਰੀਆਂ ਦਾ ਕੰਮ ਹੁੰਦਾ, ਤਾਂ ਸੂਚਨਾ ਚੰਗੇ ਤਰੀਕੇ ਨਾਲ ਨਹੀਂ ਗਈ ਹੋਗੀ, ਅਸੀਂ ਇਹੀ ਮੰਨਦੇ ਹਾਂ। ਕੰਪਿਊਟਰ ਸਾਇੰਸ ਹੈ ਜੀ, ਇਹਦੇ ਵਿੱਚ ਬਾਕਾਇਦਾ ਤੌਰ ਤੇ ਲੈਟਰਸ ਕੱਢੇ ਜਾਂਦੇ ਨੇ। ਐਪਰੀਸੀਏਸ਼ਨ ਲੈਟਰ ਉਸ ਵੇਲੇ ਦੀ ਸਰਕਾਰ ਨੇ ਪ੍ਰਿੰਸੀਪਲ ਸੈਕਟਰੀ ਨੇ ਕੱਢਿਆ ਹੈ, ਸਾਡੇ ਕੰਪਿਊਟਰ ਸਾਇੰਸ ਦੇ ਜਿਹੜੇ ਜਿਹੜੇ ਸਾਡੇ ਕੈਂਡੀਡੇਟਸ ਨੇ ਉਹਨਾਂ ਨੂੰ ਕੱਢਿਆ ਹੈ ਜੀ। ਸ਼ੋ ਕੋਜ਼ ਨੋਟਿਸ ਜਿਹੜੇ ਉਸ ਵੇਲੇ ਨਹੀਂ ਪਹੁੰਚ ਪਾਏ ਉਹਨਾਂ 483 ਦੇ ਵਿੱਚੋਂ ਕੰਪਿਊਟਰ ਸਾਇੰਸ ਦੇ ਜਿਹੜੇ ਕੈਂਡੀਡੇਟ ਸੀਗੇ ਉਹਨਾਂ ਨੂੰ ਸ਼ੋ ਕੋਜ਼ ਨੋਟਿਸ ਕੱਢਿਆ ਵੀ ਦੱਸੋ ਤੁਹਾਨੂੰ ਤੁਸੀਂ ਗੈਰ ਹਾਜ਼ਰ ਰਹੇ, ਅਸੀਂ ਤੁਹਾਨੂੰ ਕਿਉਂ ਨਾ ਤੁਹਾਡੇ ਤੇ ਡਿਸਿਪਲਿਨਰੀ ਐਕਸ਼ਨ ਲਈਏ ਤੇ ਤੁਹਾਡਾ ਜਿਹੜਾ ਹੈਗਾ ਉਹ ਅਸੀਂ ਰੱਦ ਕਰੀਏ, ਜਿਹੜਾ ਪ੍ਰੋਬੇਸ਼ਨ ਜਿਹੜਾ ਹੈਗਾ ਐਕਸਟੈਂਡ ਕਰੀਏ। ਤਾਂ ਇਸ ਦਾ ਮਤਲਬ ਇਹ ਸੀਗਾ ਕਿ ਸਰਕਾਰ ਨਵੀਂ ਵੀ ਪੁਰਾਣੀ ਵੀ ਉਹਨਾਂ ਨੂੰ ਜੁਆਇੰਟ ਦੇ ਵਿੱਚ ਗਿਣ ਰਹੀ ਸੀਗੀ। ਉਹ ਕੈਂਡੀਡੇਟ ਸੀਗੇ ਜਿਹੜੀਆਂ ਪੁਰਾਣੀਆਂ ਨੌਕਰੀਆਂ ਨੂੰ ਵੀ ਛੱਡ ਆਏ ਸੀਗੇ ਤੇ ਹੁਣ ਵੀ ਨੇ। ਹੁਣ ਦੂਜੀ ਜਿਹੜੇ ਸਾਡੀ ਧਿਰ ਹੈ 350 ਦੇ ਕਰੀਬ ਜਿਹੜੇ ਸਾਡੇ ਸਾਥੀ ਪੰਜਾਬੀ, ਹਿੰਦੀ, ਇੰਗਲਿਸ਼ ਤੇ ਲਾਇਬ੍ਰੇਰੀਅਨ, ਜਿਨ੍ਹਾਂ ਨੂੰ ਜੁਆਇਨ ਵੀ ਨਹੀਂ ਕਰਵਾਇਆ ਗਿਆ, ਇਸ ਵੇਲੇ ਪੰਜਾਬ ਦੇ ਵਿੱਚ ਪੰਜਾਬੀ ਦੇ ਪੱਕੇ ਤੌਰ ਤੇ ਸਿਰਫ 18 ਪ੍ਰੋਫੈਸਰ ਨੇ। ਸਾਨੂੰ ਪੰਜਾਬੀ ਦੇ ਪ੍ਰੋਫੈਸਰ ਨਹੀਂ ਚਾਹੀਦੇ। ਅੰਗਰੇਜ਼ੀ ਦੇ ਵਿੱਚ ਕਈ ਕਈ ਵੱਡੇ ਕਾਲਜਾਂ ਦੇ ਵਿੱਚ ਇੱਕ ਵੀ ਪੱਕਾ ਪ੍ਰੋਫੈਸਰ ਨਹੀਂ ਹੈਗਾ। ਅੰਗਰੇਜ਼ੀ ਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਮਹਾਰਤ ਨਹੀਂ ਦੇਣਾ ਚਾਹੁੰਦੇ। ਲਾਇਬ੍ਰੇਰੀਅਨ, ਲਾਇਬ੍ਰੇਰੀਅਨ ਦਾ ਹਾਲ ਤੁਸੀਂ ਦੇਖੋ ਸਰਕਾਰੀ ਕਾਲਜਾਂ ਦਾ ਕੀ ਹੋ ਚੁੱਕਿਆ ਹੈ। 67 ਲਾਇਬ੍ਰੇਰੀਅਨ ਸੀਗੇ, ਅਸੀਂ ਲਾਇਬ੍ਰੇਰੀ ਨਹੀਂ ਚਾਹੁੰਦੇ। ਹਿੰਦੀ ਇੱਕ ਬੜੀ ਇੰਪੋਰਟੈਂਟ ਭਾਸ਼ਾ ਹੈ, ਉਹਨਾਂ ਨੂੰ ਸਿਲੈਕਸ਼ਨ ਲੈਟਰ ਸਿਲੈਕਸ਼ਨ ਤੋਂ ਬਾਅਦ ਅੱਗੇ ਉਹਨਾਂ ਦੇ ਕਾਰਵਾਈ ਨਹੀਂ ਹੋਈ ਕਿ ਅਸੀਂ ਲੈਂਗੁਏਜ ਦੇ ਵਿੱਚ ਆਪਣੇ ਦੋਸਤਾਂ ਨੂੰ, ਆਪਣੇ ਆਪਣੇ ਸਟੂਡੈਂਟਸ ਨੂੰ ਅਸੀਂ ਮਹਾਰਤ ਨਹੀਂ ਦੇਣਾ ਚਾਹੁੰਦੇ ਹੈਗੇ। ਉਹ ਸਾਰਿਆਂ ਦੀ ਜੋ ਇਸ ਵੇਲੇ ਜੋ ਹਾਲਤ ਹੈ ਉਹ ਵੀ ਬਾਕੀਆਂ ਨਾਲੋਂ ਜਿਹੜੀ ਹੈਗੀ ਆ ਉਹ ਕੋਈ ਬਾਹਲੀ ਚੰਗੀ ਨਹੀਂ ਹੈਗੀ। ਉਹ ਵੀ ਉਸੇ ਤਰੀਕੇ ਨਾਲ ਮਾਨਸਿਕ ਤੇ ਵਿੱਤੀ ਸੰਕਟ ਦੇ ਵਿੱਚੋਂ ਲੰਘ ਰਹੇ ਨੇ। ਹੁਣ ਮੈਂ 2 ਮਿੰਟ ਦੇ ਵਿੱਚ ਤੁਹਾਨੂੰ ਪੰਜਾਬ ਦੇ ਸਰਕਾਰੀ ਕਾਲਜਾਂ ਦੀ ਹਾਲਤ ਹੈ ਉਹ ਦੱਸਣਾ ਚਾਹੂੰਗਾ। 2041 ਪੋਸਟਾਂ ਨੇ ਇਸ ਵੇਲੇ, 325 ਭਰੀਆਂ ਹੋਈਆਂ ਨੇ, ਮਤਲਬ ਜਿਹੜੀਆਂ ਨੇ ਆਲਮੋਸਟ 80% ਪੋਸਟਾਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ। ਜੀ ਜਜਮੈਂਟ ਦੇ ਵਿੱਚ ਜਿਹੜੀ ਜਜਮੈਂਟ 8 ਤਰੀਕ ਨੂੰ ਆਈ ਹੈ ਉਹਦੇ ਵਿੱਚ ਜਿਹੜੇ ਸਾਡੇ ਮਾਨਯੋਗ ਜੱਜ ਸਾਹਿਬ ਨੇ ਉਹ ਖੁਦ ਕਹਿੰਦੇ ਨੇ, ਤੁਹਾਨੂੰ ਮੈਂ ਇਹਦੇ ਵਿੱਚ ਜਿਹੜੀ ਜਜਮੈਂਟ ਹੈ ਉਹਦਾ ਬਾਕਾਇਦਾ ਤੌਰ ਤੇ ਜੇ ਵੇਰਵਾ ਦੇਣਾ ਚਾਹਾਂ ਤਾਂ ਇਹਦੇ ਵਿੱਚ ਪੇਜ ਨੰਬਰ
76 है जी, जिदे विच ओए कोट कर देने कि परसेंटेज ऑफ कॉन्ट्रैक्चुअल टीचिंग स्टाफ वाज रिलेटिवली हाई विच रेंज बिटवीन 56% टू 70%, 56 तो 70% साडे सरकारी कॉलेजां दे विच कच्चे अध्यापक ने काम कर रहे ने, उहनां विचों 81% जी इन 46 कॉलेजां दे विच 509 जिहड़े अध्यापक ने ਉਹ ਯੂਜੀਸੀ ਦੀਆਂ ਮਿਨੀਮਮ ਕੁਆਲੀਫਿਕੇਸ਼ਨ ਵੀ ਰੱਖਦੇ, ਮਤਲਬ ਸਾਡੇ ਬੱਚੇ ਨੇ ਜਿਹੜੇ ਉਹ ਜਿਹੜੀਆਂ ਯੋਗਤਾਵਾਂ ਨਹੀਂ ਰੱਖਦੇ ਉਹਨਾਂ ਵੱਲੋਂ ਪੜ੍ਹਾਏ ਜਾ ਰਹੇ ਨੇ। ਇਹ ਜੱਜਮੈਂਟ ਦੇ ਵਿੱਚੋਂ ਹੀ ਮੈਂ ਕਾਪੀ ਕਰ ਰਿਹਾ ਜਿਹੜੀ 8 ਅਗਸਤ ਨੂੰ ਆਈ ਹੈ, ਤੇ ਉਸਦੇ ਵਿੱਚ ਉਹਨਾਂ ਨੇ ਕੰਟਰੋਲਰ ਐਂਡ ਆਡੀਟਰ ਜਨਰਲ ਆਫ ਇੰਡੀਆ ਦਾ ਵੇਰਵਾ ਦਿੱਤਾ ਹੈ। ਹੁਣ ਗੱਲ ਇਹ ਆਉਂਦੀ ਹੈ ਕਿ ਇਹ ਸਾਡੇ ਸਰਕਾਰੀ ਕਾਲਜਾਂ ਦੀ ਹਾਲਤ ਹੈ, ਤੇ ਇਹ 1158 ਭਰਤੀ ਇਸ ਕਰਕੇ ਇੰਪੋਰਟੈਂਟ ਸੀਗੀ। ਅਸੀਂ ਸਰਕਾਰ ਤੋਂ ਹੀ ਉਮੀਦ ਕਰਦੇ ਹਾਂ ਕਿ ਉਹ ਇਸ ਨੂੰ ਸਮਝੇ, ਇਹਨੂੰ ਸਿਰਫ ਇੱਕ ਰੋਜ਼ਗਾਰ ਦਾ ਮਸਲਾ ਨਾ ਸਮਝੇ, ਇਹਨੂੰ ਪੰਜਾਬ ਦੀ ਉਚੇਰੀ ਸਿੱਖਿਆ ਨੂੰ ਬਚਾਉਣ ਦਾ ਮਸਲਾ ਸਮਝੇ, ਇਸ ਕੇਸ ਦੇ ਵਿੱਚ ਮੈਰਿਟ ਜਿਹੜੀ ਹੈਗੀ ਉਹ ਦੇਖੇ ਜੀ। ਜੋ ਹੁਣ ਤੱਕ ਜੋ ਉਨਤਾਈਆਂ ਕਹੀਆਂ ਗਈਆਂ ਨੇ, ਜੋ ਪਬਲਿਕ ਦੇ ਵਿੱਚ ਉਸਾਰੀਆਂ ਜਾਂਦੀਆਂ ਨੇ, ਉਹ ਉਨਤਾਈਆਂ ਬਿਲਕੁਲ ਵੀ ਉਸ ਤਰੀਕੇ ਦੀਆਂ ਨਹੀਂ ਹੈਗੀਆਂ, ਉਹਨਾਂ ਨੂੰ ਸਮਝਿਆ ਜਾਵੇ। ਕਿਸੇ ਚੰਗੇ ਵਕੀਲ ਤੋਂ ਹੁਣ ਇਹਦੀ ਪੈਰਵਾਈ ਜਿਹੜੀ ਹੈਗੀ ਹੈ ਉਹ ਡਬਲ ਬੈਂਚ ਦੇ ਕੋਲ ਕਰਵਾਈ ਜਾਵੇ, ਜਿਹੜੇ ਸਾਡੇ ਜੁਆਇੰਟ ਕੈਂਡੀਡੇਟਸ ਨੇ 483 ਉਹਨਾਂ ਨੂੰ ਜੁਆਇਨਿੰਗ ਕਰਵਾਈ ਜਾਵੇ ਜਦੋਂ ਸਟੇ ਮਿਲਦੀ ਹੈ, ਤੇ ਉਸ ਤੋਂ ਬਾਅਦ ਜਿਹੜੇ ਸਾਡੇ 350 ਕੈਂਡੀਡੇਟ ਜਿਹਨਾਂ ਨੂੰ ਸਿਲੈਕਸ਼ਨ ਲਿਸਟਾਂ ਹਜੇ ਤੱਕ ਨਹੀਂ ਪਈਆਂ, ਉਹਨਾਂ ਨੂੰ ਲਿਸਟਾਂ ਨੂੰ ਜਿਹੜਾ ਹੈਗਾ ਉਹ ਕੱਢ ਕੇ ਉਹਨਾਂ ਨੂੰ ਜਲਦ ਤੋਂ ਜਲਦ ਜੁਆਇਨ ਕਰਵਾਇਆ ਜਾਵੇ। ਸਰਕਾਰ ਹਮਦਰਦੀ ਤਾਂ ਸਾਡੇ ਨਾਲ ਰੱਖਦੀ ਹੈ, ਮਨਿਸਟਰ ਸਾਹਿਬ ਇਹ ਵੀ ਕਹਿੰਦੇ ਨੇ ਕਿ 122 ਜਿਹੜੇ ਸਾਡੇ ਕੋਲ ਇਸ ਵੇਲੇ ਕਾਲਜਾਂ 'ਚ ਬਣੇ ਹੋਏ ਨੇ ਬਹੁਤ ਵਧੀਆ ਪੜ੍ਹਾ ਰਹੇ ਨੇ, ਪਰ ਮੈਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਇਹ 122 1158 ਦਾ ਟ੍ਰੇਲਰ ਹੈ, ਹਜੇ ਪੂਰੀ ਫਿਲਮ ਜਿਹੜੀ ਹੈਗੀ ਆ ਉਹ ਦੇਖਣੀ ਉਦੋਂ ਸੰਭਵ ਹੋਵੇਗੀ ਜਦੋਂ 1158 ਤੇ 1158 ਕਾਲਜਾਂ 'ਚ ਆ ਜਾਣਗੇ। ਤਾਂ ਇਸ ਚੀਜ਼ ਨੂੰ ਵੀ ਦੇਖਣ, ਇਸ ਚੀਜ਼ ਨੂੰ ਵੀ ਸਮਝਣ, ਤੇ ਇਸ ਨੂੰ ਸੁਹਿਰਤਾ ਦੇ ਆਧਾਰ ਤੇ ਇਨਫੋਰਮਡ ਤਰੀਕੇ ਦੇ ਨਾਲ ਆਫੀਸ਼ੀਅਲਸ ਨੂੰ ਬਾਕਾਇਦਾ ਤੌਰ ਤੇ ਜਾਣਕਾਰੀ ਨਾ ਲੈਣ ਉਹਨਾਂ ਨੂੰ, ਬਲਕਿ ਉਹਨਾਂ ਨੂੰ ਆਪਣੇ ਵੱਲੋਂ ਨਿਰਦੇਸ਼ ਵੀ ਜਾਰੀ ਕਰਨ ਕਿ ਅਸੀਂ ਲੋਕਾਂ ਦੇ ਪ੍ਰਤੀਨਿਧੀ ਹੈ, ਅਸੀਂ ਨਿਯਮਾਂ ਨੂੰ ਵੀ ਦੇਖਣਾ ਹੈ ਪਰ ਅਸੀਂ ਲੋਕ ਭਲਾਈ ਨੂੰ ਪਹਿਲਾਂ ਦੇਖਣਾ ਹੈ। ਤਾਂ ਉਸ ਚੀਜ਼ ਨੂੰ ਦੇਖਦੇ ਹੋਏ ਇਹਦੀ ਪੈਰਵਾਈ ਕਰੋ, ਨਾ ਕਿ ਇਹ ਹਜੇ ਤੱਕ ਆਰਗੂਮੈਂਟ ਲੈ ਕੇ ਆਓ ਕਿ ਇਹਦੇ ਵਿੱਚ ਉਨਤਾਈਆਂ ਕੀ ਹੋਈਆਂ ਸੀਗੀਆਂ। ਉਹ ਵੀ ਜਿਵੇਂ ਮੈਂ ਤੁਹਾਨੂੰ ਆਪਣੀ ਗੱਲਬਾਤ 'ਚ ਰੱਖ ਦਿੱਤਾ, ਉਹ ਉਨਤਾਈਆਂ ਕੋਈ ਵੱਡੀਆਂ ਉਨਤਾਈਆਂ ਨਹੀਂ ਸੀਗੀਆਂ, ਉਹ ਸਿਰਫ ਪ੍ਰੋਸੀਜਰਲ ਤੌਰ ਤੇ ਡਿਲੇ ਸੀਗੀਆਂ ਜਿਨ੍ਹਾਂ ਨੂੰ ਓਵਰਕਮ ਕੀਤਾ ਜਾ ਸਕਦਾ ਸੀਗਾ। ਜੀ ਜੀ, ਤਾਂ ਇਹ ਸਨ ਡਾਕਟਰ ਸੁਹੇਲ ਜਿਨ੍ਹਾਂ ਨੇ ਬਹੁਤ ਵਿਸਥਾਰ ਦੇ ਵਿੱਚ ਗੱਲ ਰੱਖੀ ਆ। ਤਾਂ ਬਦਲਾਅ ਵਾਲੀ ਸਰਕਾਰ ਨੂੰ ਵੀ ਚਾਹੀਦਾ ਕਿ ਪਿਛਲੀ ਵਾਰ ਜੋ ਉਨਤਾਈਆਂ ਗਿਣਾਈਆਂ ਜਾ ਰਹੀਆਂ ਨੇ ਜੱਜਮੈਂਟਸ ਦੇ ਵਿੱਚ, ਉਹ ਗਲਤੀ ਪ੍ਰੋਫੈਸਰ ਸਾਹਿਬਾਨ ਦੀ ਨਹੀਂ ਹੈ ਜਿਹੜੇ ਪੜ੍ਹੇ ਲਿਖੇ ਔਰ ਇੰਨਿਆਂ ਪੜ੍ਹ ਕੇ ਵੀ ਹੁਣ ਰੁਜ਼ਗਾਰ ਲਈ ਮਤਲਬ ਉਹਨਾਂ ਨੂੰ ਧਰਨੇ ਲਾਉਣੇ ਪੈ ਰਹੇ ਆ, ਸੜਕਾਂ 'ਤੇ ਡਾਂਗਾਂ ਖਾਣੀਆਂ ਪੈ ਰਹੀਆਂ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਦੀ ਜੋ ਗੱਲਬਾਤ ਆ ਫੈਕਟਫੁਲੀ ਜੋ ਰੱਖ ਰਹੇ ਨੇ ਲਗਾਤਾਰ, ਉਹਨਾਂ ਦੇ ਨਾਲ ਕੋਰਟ ਦੇ ਵਿੱਚ ਖੜ੍ਹੇ, ਅਤੇ ਕੋਰਟ ਦੇ ਵਿੱਚ ਜੋ ਗਲਤ ਤਰੀਕੇ ਨਾਲ ਪੈਰਵਾਈ ਹੋਈ ਆ ਕੇਸ ਦੀ, ਉਹ ਭਰਤੀ ਰੱਦ ਕੀਤੀ ਗਈ ਆ ਕੋਰਟ ਵੱਲੋਂ, ਡਬਲ ਬੈਂਚ ਕੋਲ ਹੁਣ ਕੇਸ ਆ। ਤਾਂ ਜ਼ਰੂਰ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸੁਹਿਰਤਾ ਨਾਲ ਇਹ ਮਾਮਲਾ ਲੈਣਾ ਚਾਹੀਦਾ। ਤੁਹਾਨੂੰ ਪ੍ਰੋਗਰਾਮ ਕਿਵੇਂ ਦਾ ਲੱਗਿਆ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪ੍ਰੋਗਰਾਮ ਦੇ ਵਿੱਚ ਅਸੀਂ ਵੱਖ ਵੱਖ ਸਮਿਆਂ ਦੇ ਵਿੱਚ ਵੱਖ ਵੱਖ ਜੋ ਆਗੂ ਨੇ, ਲੋਕਾਂ ਦੇ ਆਗੂ ਨੇ, ਸਮੱਸਿਆਵਾਂ ਨਾਲ ਜੂਝ ਰਹੇ ਜੋ ਸੰਘਰਸ਼ੀਲ ਜਥੇਬੰਦੀਆਂ ਦੇ ਨੁਮਾਇੰਦੇ ਨੇ, ਜਾਂ ਜੋ ਸਮਾਜ ਦੇ ਵਿੱਚ ਬੁੱਧੀਜੀਵੀ ਨੇ ਆਪਣੀ ਵਿਚਾਰ ਰੱਖਦੇ ਨੇ ਵੱਖ ਵੱਖ ਮੁੱਦਿਆਂ 'ਤੇ, ਉਹਨਾਂ ਨੂੰ ਲੈ ਕੇ ਆਉਂਦੇ ਹੁੰਦੇ ਹਾਂ। ਪ੍ਰੋਗਰਾਮਾਂ ਦੇ ਨਾਲ ਜੁੜੇ ਰਹੋ, ਆਈਵਲ ਟੀਵੀ ਦੇ ਨਾਲ ਜੁੜੇ ਰਹੋ। ਡਾਕਟਰ ਸਾਹਿਬ, ਤੁਹਾਡਾ ਫਿਰ ਬਹੁਤ ਬਹੁਤ ਸ਼ੁਕਰੀਆ ਜੀ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਧੰਨਵਾਦ ਜੀ। ਦਰਸ਼ਕ ਦੋਸਤੋ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਆਈਵਲ ਟੀਵੀ ਨਾਲ ਜੁੜੇ ਰਹੋ। ਸ਼ੁਕਰੀਆ।